कहानी तो सानू बहुत बड़ी एक शिक्षा मिलती है। एक बार एक मालिक सी, उसके बहुत सारे घोड़े सी। एक मालिक सी, उसके बहुत सारे घोड़े रखे हुए सी। उन्हें उन्हां घोड़ियां दे विचों एक वाइट कलर का जिहड़ा घोड़ा सी बहुत बढ़िया सी, शरीफ सी, ईमानदार सी, मालिक का कहना मनता सी और टाइम टू टाइम अपना काम करता सी। लेकिन जिहड़े बाकी सी बड़े शरारती सी। एक बार उहदे मालिक ने उन्हां नूं सारिआं नूं बाहर चुराण दे लई भेज दिता। जिदां पिंड तों बाहर उह चुराण लई भेजिआ, जिहड़े बाकी घोड़े सी बड़े शरारती सी, उन्हां ने उस वाइट घोड़ा जिहड़ा चिट्टा घोड़ा सी उसनूं धक्का दे के खड्डे विच सुट दिता। खड्डा बड़ा गहरा सी। उहदा मालिक गया, उहने देखिआ कि अज वाइट घोड़ा मेरा वापिस नहीं आया, मैं देखा जाके। उन्हें जदों जाके देखिया तो एक कुएं टाइप खड्डा सी जिहदे विच बहुत गहराई दे विच उह डिग्गिआ गया और उन्होंने कढ़न की कोशिश की लेकिन निकलिआ नहीं। उस तो बाद की किया उन्हें सोचा कि इन्हें निकलना तो है नहीं। वह पूरे पिंड विच गया, कहिंदा इदां करो हुण इहदे ते कूड़ा सुट के इहनूं की करो, दब दो। कूड़ा सुट के इहनूं की करो, दब दो। पिंड का जिन्ना भी कूड़ा हुंदा लोकी एक टोकरी, दो टोकरी, तीन टोकरियां लैके आंदे, उस खड्डे दे विच सुट दिंदे। उस घोड़े दे सिर ते सुटदा कोई, ते घोड़ा बड़ा समझदार सी, जिदां उहदे सिर ते कचरा सुटदे उह इदां दा झाड़ दिंदा ते कचरा डिग के उहदे पैरां विच पै जांदा। ਤੇ ਉਹ ਕੀ ਕਰਦਾ, ਉਹ ਟੋਕਰੀ ਦਾ ਕਚਰਾ ਜਿੱਦਾਂ ਝਾੜਦਾ ਪੈਰਾਂ 'ਚ ਪੈ ਜਾਂਦਾ ਤਾਂ ਉਹ ਫਿਰ ਪੈਰ ਉਹਦੇ ਉੱਤੇ ਰੱਖ ਲੈਂਦਾ। ਦੂਜਾ ਜਣਾ ਆਉਂਦਾ ਤੇ ਟੋਕਰੀ ਦਾ ਕਚਰਾ ਭਰ ਕੇ ਉਹਦੀ ਪਿੱਠ 'ਤੇ ਸੁੱਟ ਦਿੰਦਾ। ਉਹ ਪਿੱਠ ਨੂੰ ਇੱਦਾਂ ਇੱਦਾਂ ਝਾੜਦਾ, ਕਚਰਾ ਥੱਲੇ ਡਿੱਗਦਾ ਤਾਂ ਫਿਰ ਉਸ ਕਚਰੇ ਦੇ ਉੱਤੇ ਖੜਾ ਹੋ ਜਾਂਦਾ। ਇੱਦਾਂ ਪੂਰਾ ਪਿੰਡ ਹੀ ਉਹਦੇ ਵਿੱਚ ਕਚਰੇ ਨੂੰ ਸੁੱਟਣ ਲੱਗਾ ਉਹਦੇ ਉੱਤੇ। ਉਹ ਲੋਕੀ ਜਿੰਨਾ ਕਚਰਾ ਉਹਦੇ ਉੱਤੇ ਸੁੱਟਦੇ ਉਹ ਝਾੜਦਾ ਅਤੇ ਉਹਦੇ ਉੱਤੇ ਖੜਾ ਹੋ ਜਾਂਦਾ। ਲੋਕੀ ਉਹਦੇ 'ਤੇ ਕਚਰਾ ਸੁੱਟੀ ਜਾਂਦੇ ਉਹ ਝਾੜੀ ਜਾਂਦਾ ਅਤੇ ਉਹਦੇ ਉੱਤੇ ਖੜਾ ਹੋਈ ਜਾਂਦਾ। ਇੱਕ ਸਮੇਂ ਐਸਾ ਆਇਆ ਕਿ ਹੌਲੀ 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 ਉਹ ਖੂਹ ਤੋਂ ਬਾਹਰ ਹੀ ਆ ਗਿਆ। ਕਹਿਣ ਦਾ ਮਤਲਬ ਇਹ ਹੈ ਕਿ ਅਸੀਂ ਔਰ ਤੁਸੀਂ ਵਾਈਟ ਘੋੜੇ ਹੈਗੇ, ਇਹ ਦੁਨੀਆ ਨੇ ਸਾਡੇ ਤੇ ਕਚਰਾ ਸੁੱਟਣਾ। ਜਦੋਂ ਤੁਹਾਡੇ ਸਿਰ ਤੇ ਕਚਰਾ ਸੁੱਟਣ ਬੁਰੀਆਂ ਗੱਲਾਂ ਦਾ ਤੇ ਤੁਸੀਂ ਕਿੱਦਾਂ ਤਾਂ ਕਹਿ ਦਿੰਦੇ ਮੈਂ ਨਹੀਂ ਜਾਣਦਾ। ਹਾਲੇਲੂਇਆ। ਤੁਸੀਂ ਉਸ ਕਚਰੇ ਨੂੰ ਉੱਥੇ ਹੀ ਝਾੜ ਦੇਣਾ, ਉਸ ਕਚਰੇ ਨੂੰ ਉੱਥੇ ਹੀ ਝਾੜ ਕੇ ਤੈਨੂੰ ਪੈਰਾਂ ਦੇ ਥੱਲੇ ਦੱਬ ਦੇਣਾ। ਸਾਡੇ ਉੱਤੇ ਵੀ ਇੱਦਾਂ ਹੀ ਲੋਕਾਂ ਨੇ ਕਚਰੇ ਸੁੱਟੇ ਸੀ। ਜਦੋਂ ਅਸੀਂ ਸ਼ੁਰੂਆਤ ਕੀਤੀ ਲੋਕਾਂ ਨੇ ਕਚਰੇ ਸੁੱਟੇ ਸਾਡੇ ਤੇ, ਗੱਲਾਂ ਦੇ ਕਚਰੇ ਸੁੱਟੇ, ਬੁਰਾਈਆਂ ਦੇ ਕਚਰੇ ਸੁੱਟੇ, ਸਾਨੂੰ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਗਈਆਂ, ਲੇਕਿਨ ਅਸੀਂ ਹਰ ਗੱਲ ਨੂੰ, ਹਰ ਕਚਰੇ ਨੂੰ ਝਾੜ ਕੇ ਪੈਰਾਂ ਦੇ ਥੱਲੇ ਸੁੱਟਿਆ ਤੇ ਅੱਜ ਅਸੀਂ ਉੱਪਰ ਆ ਗਏ। ਹਾਲੇਲੂਇਆ, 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 ਹਾਲੇਲੂਇਆ। ਤੁਸੀਂ ਵੀ ਇਦਾਂ ਹੀ ਕਰਨਾ, ਤੁਸੀਂ ਵੀ ਇਦਾਂ ਹੀ ਕਰਨਾ। ਹੋ ਸਕਦਾ ਤੁਹਾਡਾ ਪੜੋਸੀ ਤੁਹਾਡੇ ਤੇ ਕਚਰਾ ਸੁੱਟੇ, ਹੋ ਸਕਦਾ ਤੁਹਾਡਾ ਗੁਆਂਢੀ ਤੁਹਾਡੇ ਤੇ ਕਚਰਾ ਸੁੱਟੇ, ਹੋ ਸਕਦਾ ਤੁਹਾਡਾ ਕੋਈ ਰਿਸ਼ਤੇਦਾਰ ਤੁਹਾਨੂੰ ਤੁਹਾਡੇ ਤੇ ਕਚਰਾ ਸੁੱਟਣ ਦੀ ਕੋਸ਼ਿਸ਼ ਕਰੇ ਕਿ ਤੂੰ ਯੇਸ਼ੂ ਦੇ ਘਰ ਵਿੱਚ ਨਾ ਜਾ, ਤੂੰ ਪਰਮੇਸ਼ੁਰ ਦੇ ਘਰ ਵਿੱਚ ਨਾ ਜਾ, ਤੂੰ ਯੇਸ਼ੂ ਨਾਲ ਨਾ ਮੰਨੀ, ਤੂੰ ਚਰਚ ਵਿੱਚ ਨਾ ਜਾਈ, ਤੂੰ ਵਚਨ ਨਾ ਪੜ੍ਹੀ, ਤੂੰ ਪ੍ਰਾਰਥਨਾ ਨਾ ਕਰੀ। ਹੋ ਸਕਦਾ ਬਹੁਤ ਸਾਰੇ ਲੋਕ ਤੁਹਾਨੂੰ ਇਹ ਗੱਲਾਂ ਕਹਿਣ, ਲੇਕਿਨ ਸੋਚਣਾ ਕਿ ਅਸੀਂ ਕੀ ਹੈਗੇ ਹਾਂ, ਇੱਕ ਵਾਈਟ ਘੋੜੇ ਦੀ ਤਰ੍ਹਾਂ ਹੈਗੇ ਹਾਂ। ਅਸੀਂ ਸਮਝਦਾਰ ਹੈਗੇ ਹਾਂ, ਅਸੀਂ ਪਰਮੇਸ਼ੁਰ ਦੀ ਆਗਿਆਕਾਰੀ ਦੇ ਵਿੱਚ ਰਹਿਣਾ ਔਰ ਅਸੀਂ ਉਹ ਕਚਰੇ ਨੂੰ ਝਾੜ ਕੇ ਉਹਦੇ ਤੋਂ ਬਾਹਰ ਆ ਜਾਣਾ। ਜਿੱਦਾਂ ਤੁਸੀਂ ਝਾੜ ਦੋਗੇ ਕਚਰਾ, ਜਿੱਦਾਂ ਜਿੱਦਾਂ ਝਾੜਦੇ ਜਾਓਗੇ, ਝਾੜਦੇ ਜਾਓਗੇ, ਝਾੜਦੇ ਜਾਓਗੇ, ਝਾੜਦੇ ਜਾਓਗੇ, ਇੱਕ ਸਮੇਂ ਐਸਾ ਆਏਗਾ ਕਿ ਤੁਸੀਂ ਉਹਦੇ ਤੋਂ ਬਾਹਰ ਆ ਜਾਓਗੇ। ਹਾਲੇਲੂਇਆ, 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 ਹਾਲੇਲੂਇਆ। ਯੀਸ਼ੂ ਨੇ ਕਿਹਾ ਮੈਂ ਸੰਸਾਰ ਤੋਂ ਤੁਹਾਨੂੰ ਵੱਖਰਾ ਕਰਨ ਦੇ ਲਈ ਆਇਆ। ਯੀਸ਼ੂ ਨੇ ਵਚਨ ਵਿੱਚ ਗੱਲ ਲਿਖੀ ਹੈ, ਕਹਿੰਦਾ ਮੈਂ ਸੰਸਾਰ 'ਚ ਤੁਹਾਨੂੰ ਅਲੱਗ ਕਰਨ ਲਈ ਆਇਆ, ਮਾਂ ਨੂੰ ਮੈਂ ਧੀ ਤੋਂ ਵੱਖਰਾ ਕਰਨ ਲਈ ਆਇਆ ਤੇ ਪਿਤਾ ਨੂੰ ਪੁੱਤਰ ਤੋਂ ਅਲੱਗ ਕਰਨ ਦੇ ਲਈ ਆਇਆ। ਇਹ ਗੱਲ ਕਿਉਂ ਲਿਖੀ? ਅਗਰ ਕੋਈ ਨਵਾਂ ਬੰਦਾ ਇਸ ਗੱਲ ਨੂੰ ਪੜ੍ਹ ਲੈਂਦਾ, ਇਸ ਵਚਨ ਨੂੰ ਪੜ੍ਹ ਲੈਂਦਾ, ਤਾਂ ਠੁੱਕਰ ਵੀ ਖਾ ਸਕਦਾ ਹੈ। ਮਾਤਾ ਤੇ ਪਿਤਾ ਨੂੰ ਵੱਖਰਾ ਕਰ ਦਿੱਤਾ, ਪੁੱਤਰ ਨੂੰ ਤੇ ਧੀ ਨੂੰ ਵੱਖਰਾ ਕਰ ਦਿੱਤਾ? ਨਹੀਂ। ਇੱਕ ਘਰ ਦੇ ਵਿੱਚ ਮੰਨ ਲਓ ਇੱਕ ਬੇਟਾ ਪ੍ਰਾਰਥਨਾ ਕਰਦਾ ਜਾਂ ਵਿਸ਼ਵਾਸ ਕਰਦਾ ਤੇ ਉਹਦਾ ਪਿਤਾ ਵਿਸ਼ਵਾਸ ਨਹੀਂ ਕਰ ਰਿਹਾ ਤੇ ਉਹ ਪੁੱਤਰ ਕੀ ਕਰੇਗਾ? ਫਿਰ ਉਹਨੂੰ ਤੇ ਵਿਸ਼ਵਾਸ ਹੋ ਗਿਆ ਪਰਮੇਸ਼ੁਰ ਦੇ ਉੱਤੇ, ਹੁਣ ਉਹ ਕੀ ਕਰੇਗਾ? ਆਪਣੇ ਅਲੱਗ ਕਮਰੇ 'ਚ ਬੈਠ ਕੇ ਪ੍ਰਾਰਥਨਾ ਕਰੇਗਾ। ਉਹ ਪਿਤਾ ਦੀਆਂ ਗੱਲਾਂ ਨਾਲ ਸਹਿਮਤ ਨਹੀਂ ਹੋਏਗਾ ਉਸ ਚੀਜ਼ ਨੂੰ, ਉਸ ਵਚਨ ਨੂੰ। ਇੱਥੇ ਅਸੀਂ ਕਹਿ ਸਕਦੇ ਹਾਂ ਕਿ ਉਹ ਵਚਨ ਇੱਥੇ ਲਾਗੂ ਹੁੰਦਾ।
ਹੁਣ ਮੰਨ ਲਓ ਇੱਕ ਬੇਟੀ ਪ੍ਰਾਰਥਨਾ ਕਰਦੀ ਹੈ, ਪਰਮੇਸ਼ਵਰ ਤੇ ਵਿਸ਼ਵਾਸ ਕਰਦੀ ਹੈ, ਲੇਕਿਨ ਉਹਦੀ ਮਾਤਾ ਵਿਸ਼ਵਾਸ ਨਹੀਂ ਕਰਦੀ, ਉਹ ਬੇਟੀ ਕਰੇਗੀ ਆਪਣੇ ਅਲੱਗ ਕਮਰੇ 'ਚ ਜਾ ਕੇ ਪ੍ਰਾਰਥਨਾ ਕਰੇਗੀ। ਹਾਲੇਲੂਯਾ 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 ਹਾਲੇਲੂਯਾ। ਉਹ ਵਚਨ ਪੜ੍ਹੀ, ਵਚਨ ਵੱਲ ਚੱਲਦੇ ਹਾਂ, ਵਚਨ ਪੜ੍ਹਦੇ ਹਾਂ, ਅਸੀਂ ਕੱਢਦੇ ਹਾਂ ਈਸ਼ਾ। ਇਸ਼ਾਇਆ 61, ਇਸ਼ਾਇਆ 61, ਇਸ਼ਾਇਆ 61। ਪਹਿਲੇ ਅਸੀਂ ਇੰਗਲਿਸ਼ ਪੜ੍ਹਦੇ ਹਾਂ, ਉਸ ਤੋਂ ਬਾਅਦ ਹਿੰਦੀ ਵਿੱਚ, ਉਸ ਤੋਂ ਬਾਅਦ ਅਸੀਂ ਪੰਜਾਬੀ 'ਚ ਪੜ੍ਹਾਂਗੇ। ਪਹਿਲੇ ਸਭ ਨਿਕਾਲੋ ਇਸ਼ਾਇਆ 61, ਇਸ਼ਾਇਆ 61, ਸਭ ਨੇ ਨਿਕਾਲ ਲਿਆ। ਭਜਨ ਸੰਹਿਤਾ ਨੀਤੀ ਵਚਨ ਦੇ ਨਾਲ ਹੀ ਹੈ, ਕਿਰਨ ਭਜਨ ਸੰਹਿਤਾ ਨੀਤੀ ਵਚਨ ਦੇ ਨਾਲ ਹੀ ਹੈ। ਇਸ਼ਾਇਆ 61, ਅਗਰ ਨਹੀਂ ਨਿਕਲਿਆ ਤੇ ਨੋਟਿਸ ਕਰ ਲਓ, ਨੋਟ ਕਰ ਲਓ ਤੁਸੀਂ ਪੈਨ ਦੇ ਨਾਲ, ਲਿਖ ਲਵੋ। ਹਿੰਦੀ ਦੀ ਬਾਈਬਲ ਦਾ 881 ਨੰਬਰ ਪੇਜ, ਪੰਜਾਬੀ ਦਾ 920, ਪੰਜਾਬੀ ਦਾ 920, ਹਿੰਦੀ ਦਾ 881। ਸਭ ਦੇਖਣਾ, ਸਭ ਨੇ ਨਿਕਾਲਿਆ। ਹਾਂ ਹੁਣ ਧਿਆਨ ਦੇਣਾ ਇਸ ਤਰ, ਹੁਣ ਧਿਆਨ ਦਵੋ ਇਸ ਤਰ, ਕੋਈ ਗੱਲ ਨਹੀਂ। ਹਾਲੇ ਨਵੀਂ ਬਾਈਬਲ ਹੈ, ਤੁਸੀਂ ਨਵੇਂ ਆਇਓ, ਨਹੀਂ ਪਤਾ ਲੱਗਦਾ ਕਈ ਵਾਰੀ, ਕੋਈ ਗੱਲ ਨਹੀਂ, ਤੁਸੀਂ ਨੋਟ ਕਰ ਲਓ ਇਸਨੂੰ ਔਰ ਘਰ ਜਾ ਕੇ ਜ਼ਰੂਰ ਪੜ੍ਹ ਸਕਦੇ। ਹਾਂ ਦੇਖੋ, ਸਭ ਤੋਂ ਪਹਿਲੇ ਅਸੀਂ ਇੰਗਲਿਸ਼ ਦੇਖਦੇ ਹਾਂ, ਦਾ ਸਪਿਰਿਟ ਆਫ ਦਾ ਲੋਰਡ ਗੋਡ ਇਜ਼ ਅਪੋਨ ਮੀ, ਪ੍ਰਭੂ ਯਹੋਵਾ ਕਾ ਆਤਮਾ ਮੁਝ ਪਰ ਹੈ, ਬਿਕੋਜ਼ ਦਾ ਲੋਰਡ ਹੈਜ਼ ਅਨੋਇੰਟਡ ਮੀ, ਕਿਉਂਕਿ ਯਹੋਵਾ ਨੇ ਸੁਸਮਾਚਾਰ ਸੁਣਾਉਣ ਕੇ ਲਈ ਮੇਰਾ ਅਭਿਸ਼ੇਕ ਕੀਆ ਹੈ, ਟੂ ਬ੍ਰਿੰਗ ਗੁੱਡ ਨਿਊਜ਼ ਟੂ ਦਾ ਪੂਅਰ, ਤਾਕਿ ਮੈਂ ਗਰੀਬ ਲੋਕਾਂ ਕੋ ਸੁਸਮਾਚਾਰ ਸੁਣਾ ਸਕੂੰ, ਹੀ ਹੈਜ਼ ਸੈਂਟ ਮੀ ਟੂ ਬਾਇੰਡ ਅਪ ਦਾ ਬ੍ਰੋਕਨ ਹਾਰਟਡ, ਉਸਨੇ ਟੂਟੇ ਹੋਏ ਦਿਲੋਂ ਕੇ, ਟੂਟੇ ਦਿਲ ਵਾਲੋਂ ਕੇ ਲਈ ਪੱਟੀ ਬਾਂਧਨੇ ਕੇ ਲਈ ਮੁਝੇ ਭੇਜਾ ਹੈ, ਟੂ ਪ੍ਰੋਕਲੇਮ ਲਿਬਰਟੀ ਟੂ ਦਾ ਕੈਪਟਿਵਸ ਐਂਡ ਦਾ ਓਪਨਿੰਗ ਆਫ ਦਾ ਪਰਸਨ ਟੂ ਦੋਜ਼ ਹੂ ਆਰ ਬਾਉਂਡ, ਕਿ ਬੰਦੀਆਂ ਕੇ ਲਈ ਸੁਤੰਤਰਤਾ ਕਾ ਔਰ ਕੈਦੀਆਂ ਕੇ ਲਈ ਛੁਟਕਾਰੇ ਕਾ ਪ੍ਰਚਾਰ ਕਰਨ। ਪੰਜਾਬੀ ਚ ਪੜ੍ਹੋ, ਪ੍ਰਭੂ ਯਹੋਵਾ ਦਾ ਆਤਮਾ ਮੇਰੇ ਉੱਤੇ ਹੈ, ਇਸ ਲਈ ਜੋ ਯਹੋਵਾ ਨੇ ਮੈਨੂੰ ਮਸਾਹ ਕੀਤਾ ਭਈ ਗਰੀਬਾਂ ਨੂੰ ਖੁਸ਼ਖਬਰੀ ਸੁਣਾਵਾਂ, ਉਸ ਮੈਨੂੰ ਕੱਲਿਆ ਹੈ ਭਈ ਮੈਂ ਟੁੱਟੇ ਦਿਲ ਵਾਲਿਆਂ ਦੇ ਪੱਟੀ ਬੰਨਾਂ ਅਤੇ ਬੰਧੂਆਂ ਨੂੰ ਛੁੱਟਣ ਦਾ ਅਤੇ ਅਸੀਰਾਂ ਨੂੰ ਖੁੱਲਣ ਦਾ ਪ੍ਰਚਾਰ ਕਰਾਂ। ਹਾਲੇਲੂਯਾ ਹਾਲੇਲੂਯਾ, ਸਭ ਜ਼ੋਰ ਨਾਲ ਬੋਲਾਂਗੇ ਹਾਲੇਲੂਯਾ ਹਾਲੇਲੂਯਾ। ਲਿਖਿਆ ਪ੍ਰਭੂ ਯਹੋਵਾ ਦਾ ਆਤਮਾ ਮੇਰੇ ਉੱਤੇ ਹੈ, ਤਾਂ ਕਿ ਮੈਂ ਲੋਕਾਂ ਨੂੰ ਸੁਸਮਾਚਾਰ ਸੁਣਾ ਸਕਾਂ, ਕਿਉਂਕਿ ਪ੍ਰਭੂ ਯੇਸ਼ੂ ਮਸੀਹ ਦਾ ਅਭਿਸ਼ੇਕ ਮੇਰੇ ਉੱਤੇ ਹੈ, ਟੁੱਟੇ ਮਨ ਵਾਲਿਆਂ ਦੇ ਉੱਤੇ। ਇੱਕ ਵਾਰ ਫਿਰ ਇਹਨੂੰ ਰਿਪੀਟ ਕਰੋ, ਪ੍ਰਭੂ ਯਹੋਵਾ ਦਾ ਆਤਮਾ ਮੇਰੇ ਉੱਤੇ ਹੈ, ਪ੍ਰਭੂ ਯਹੋਵਾ ਦਾ ਆਤਮਾ ਮੇਰੇ ਉੱਤੇ ਹੈ, ਇਸ ਲਈ ਜੋ ਯਹੋਵਾ ਨੇ ਮੈਨੂੰ ਮਸਾ ਕੀਤਾ, ਹੈ ਭਈ ਗਰੀਬਾਂ ਨੂੰ ਖੁਸ਼ਖਬਰੀ ਸੁਣਾਵਾਂ, ਉਸਨੇ ਮੈਨੂੰ ਕੱਲਿਆ ਹੈ। ਬਸ ਇੰਨਾ, ਉਸ ਤੋਂ ਬਾਅਦ ਪ੍ਰਭੂ ਯਹੋਵਾ ਦਾ ਆਤਮਾ ਮੇਰੇ ਉੱਤੇ ਹੈ ਤੇ ਉਸਦਾ ਮਸਾ ਮੇਰੇ ਉੱਤੇ ਹੈ, ਉਹਦਾ ਅਭਿਸ਼ੇਕ, ਉਹਦਾ ਅਨੋਇੰਟਿੰਗ ਮੇਰੇ ਉੱਤੇ ਹੈ, ਤਾਂ ਕਿ ਮੈਂ ਗਰੀਬਾਂ ਨੂੰ ਸੁਸਮਾਚਾਰ ਸੁਣਾ ਸਕਾਂ।
ਹਾਲੇਲੂਯਾ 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 ਗਰੀਬ ਕਿਸ ਚੀਜ਼ ਦੇ ਆ ਗਿਆ ਪੈਸੇ ਦੀ ਗਰੀਬੀ ਨਹੀਂ ਹੈ ਧਨ ਦੀ ਗਰੀਬੀ ਨਹੀਂ ਹੈ ਕੱਪੜਿਆਂ ਦੀ ਵੀ ਗਰੀਬੀ ਨਹੀਂ ਹੈ ਘਰ ਵੀ ਹੈ ਗੱਡੀ ਵੀ ਹੈ ਸਭ ਕੁਛ ਹੈ ਸਾਡੇ ਕੋਲ ਕਿਸੇ ਚੀਜ਼ ਦੀ ਗਰੀਬੀ ਨਹੀਂ ਹੈ ਲੇਕਿਨ ਗਰੀਬੀ ਕਿਸ ਚੀਜ਼ ਦੀ ਗਰੀਬੀ ਹੈਗੀ ਵਚਨ ਦੀ ਗਰੀਬੀ ਵਚਨ ਦੀ ਹੈ ਵਚਨ ਸਾਡੇ ਕੋਲ ਨਹੀਂ ਹੈ ਜਿਸ ਇਨਸਾਨ ਕੋਲ ਵਚਨ ਨਹੀਂ ਹੈ ਉਹ ਇਨਸਾਨ ਪਰਮੇਸ਼ੁਰ ਦੀਆਂ ਨਜ਼ਰਾਂ ਵਿੱਚ ਗਰੀਬ ਹੈ ਜਿਹੜਾ ਇਨਸਾਨ ਵਚਨ ਤੋਂ ਅਗਿਆਨੀ ਹੈ ਵਚਨ ਤੋਂ ਦੂਰ ਹੈ ਵਚਨ ਤੋਂ ਪਿੱਛੇ ਹੈ ਜਿਸ ਇਨਸਾਨ ਦੇ ਜੀਵਨ ਦੇ ਵਿੱਚ ਵਚਨ ਦੀ ਕੋਈ ਵੀ ਮਹੱਤਵ ਨਹੀਂ ਉਹ ਵਚਨ ਦੀ ਕੋਈ ਵੈਲਿਊ ਨਹੀਂ ਸਮਝਦਾ ਉਹ ਬੰਦਾ ਪ੍ਰਭੂ ਦੀਆਂ ਨਜ਼ਰਾਂ ਦੇ ਵਿੱਚ ਗਰੀਬ ਹੈ ਇਸ ਕਰਕੇ ਇਸ ਜਗ੍ਹਾ ਦੇ ਉੱਤੇ ਲਿਖਿਆ ਪ੍ਰਭੂ ਯਹੋਵਾ ਦਾ ਆਤਮਾ ਮੇਰੇ ਉੱਤੇ ਹੈ ਉਹਦਾ ਅਭਿਸ਼ੇਕ ਮੇਰੇ ਉੱਤੇ ਹੈ ਤਾਂ ਕਿ ਮੈਂ ਗਰੀਬ ਲੋਕਾਂ ਨੂੰ ਵਚਨ ਸੁਣਾ ਸਕਾਂ ਹਾਲੇਲੂਯਾ ਹਾਲੇਲੂਯਾ ਯਹੋਵਾ ਦਾ ਆਤਮਾ ਮੇਰੇ ਉੱਤੇ ਹੈ ਉਹਦਾ ਅਭਿਸ਼ੇਕ ਮੇਰੇ ਉੱਤੇ ਹੈ ਜਦੋਂ ਯਹੋਵਾ ਦਾ ਆਤਮਾ ਪਰਮੇਸ਼ਵਰ ਦਾ ਆਤਮਾ ਸਾਡੇ ਉੱਤੇ ਆਉਂਦਾ ਹੈ ਸਾਡੇ ਉੱਤੇ ਆ ਕੇ ਉਹ ਜਦੋਂ ਆਉਂਦਾ ਹੈ ਵਚਨ ਚ ਇੱਕ ਜਗ੍ਹਾ ਤੇ ਲਿਖਿਆ ਹੈ ਕਿ ਪਵਿੱਤਰ ਆਤਮਾ ਜਿੱਥੇ ਹੈ ਉੱਥੇ ਆਜ਼ਾਦੀ ਹੁੰਦੀ ਹੈ ਜਿੱਥੇ ਪਵਿੱਤਰ ਆਤਮਾ ਆ ਜਾਂਦਾ ਉੱਥੇ ਕੀ ਹੁੰਦੀ ਹੈ ਆਜ਼ਾਦੀ ਹੁੰਦੀ ਹੈ ਜਦੋਂ ਪਵਿੱਤਰ ਆਤਮਾ ਦਾ ਅਭਿਸ਼ੇਕ ਅਸੀਂ ਪਾ ਲੈਂਦੇ ਹਾਂ ਜਦੋਂ ਪਵਿੱਤਰ ਆਤਮਾ ਦੀ ਸਮਰੱਥ ਨਾਲ ਅਸੀਂ ਭਰ ਜਾਂਦੇ ਹਾਂ ਜੋ ਪਵਿੱਤਰ ਆਤਮਾ ਸਾਡੇ ਜੀਵਨ ਵਿੱਚ ਆਉਂਦਾ ਹੈ ਐਂਟਰ ਕਰਦਾ ਹੈ ਤੇ ਫਿਰ ਅਸੀਂ ਆਜ਼ਾਦ ਹੋ ਜਾਂਦੇ ਇਹਨਾਂ ਚੀਜ਼ਾਂ ਤੋਂ ਆਜ਼ਾਦ ਹੁੰਦੇ ਹਾਂ ਅਸੀਂ ਹਰ ਬੁਰਾਈ ਤੋਂ ਆਜ਼ਾਦ ਹੋ ਜਾਂਦੇ ਹਰ ਰੋਗ ਤੋਂ ਆਜ਼ਾਦ ਹੋ ਜਾਂਦੇ ਹਰ ਬੁਰਾਈ ਤੋਂ ਹਰ ਗੰਦੇ ਕੰਮਾਂ ਤੋਂ ਹਰ ਚੁਗਲੀ ਤੋਂ ਹਰ ਨਿੰਦਿਆ ਤੋਂ ਹਰ ਤਰ੍ਹਾਂ ਦੀਆਂ ਬਦਕਾਰੀਆਂ ਔਰ ਬਿਮਾਰੀਆਂ ਤੋਂ ਅਸੀਂ ਆਜ਼ਾਦ ਹੋ ਜਾਂਦੇ ਮੈਂ ਪ੍ਰਭੂ ਯਿਸੂ ਮਸੀਹ ਨੂੰ ਕਹਿ ਰਿਹਾ ਸੀ ਪ੍ਰਭੂ ਜੀ ਮੇਰੇ ਪੇਟ ਚ ਅਗਰ ਦਰਦ ਹੋ ਰਹੀ ਹੈ ਮੈਨੂੰ ਬੁਖਾਰ ਹੈ ਨਹੀਂ ਉਤਰ ਰਿਹਾ ਨੋ ਟੈਨਸ਼ਨ ਕਿਉਂਕਿ ਮੈਂ ਆਪਣਾ ਜੀਵਨ ਤੈਨੂੰ ਦਿੱਤਾ ਮੈਂ ਆਪਣਾ ਜੀਵਨ ਤੈਨੂੰ ਦਿੱਤਾ ਆ ਹੁਣ ਤੂੰ ਜੋ ਚਾਹੇ ਉਦਾਂ ਕਰ ਸਕਦਾ ਮੇਰੇ ਨਾਲ ਕਿਉਂਕਿ ਤੂੰ ਜਿੱਦਾਂ ਖੁਸ਼ ਹੈਗਾ ਤੂੰ ਉਦਾਂ ਕਰ ਅਸੀਂ ਪਰਮੇਸ਼ੁਰ ਨੂੰ ਖੁਸ਼ ਕਰਨਾ ਅਸੀਂ ਦੁਨੀਆਂ ਨੂੰ ਖੁਸ਼ ਨਹੀਂ ਕਰਨਾ ਯਿਸੂ ਮਸੀਹ ਨੇ ਵਚਨ ਬੜਾ ਅੱਛਾ ਮੈਨੂੰ ਵਚਨ ਦਿੱਤਾ ਕਹਿੰਦਾ ਸੰਕਟ ਮੈਂ ਮੁਝੇ ਪੁਕਾਰ ਤੂੰ ਮੈਂ ਤੁਝੇ ਉੱਤਰ ਦੂੰਗਾ ਪਰਮੇਸ਼ੁਰ ਨੇ ਕੀ ਕਿਹਾ ਮੈਨੂੰ ਕਹਿੰਦਾ ਸੰਕਟ ਮੈਂ ਮੁਝੇ ਪੁਕਾਰ ਤੂੰ ਮੈਂ ਤੁਝੇ ਉੱਤਰ ਦੂੰਗਾ ਸੰਕਟ ਕੇ ਸਮੇਂ ਜਬ ਹਮ ਯਿਸੂ ਕੋ ਪੁਕਾਰਤੇ ਹੈ ਵੋ ਸਹਿਜ ਸੇ ਹਮਾਰੀ ਸਹਾਇਤਾ ਕਰਤਾ ਹੈ ਸਹਿਜ ਦੇ ਸਹਿਜ ਸ਼ਬਦ ਜਿਹੜਾ ਆਇਆ ਨਾ ਸਹਿਜ ਬਿਜਲੀ ਵਾਲੇ ਨੂੰ ਤੁਸੀਂ ਫੋਨ ਕਰੋਗੇ ਅੱਧੇ ਘੰਟੇ ਬਾਅਦ ਆਏਗਾ ਬਿਜਲੀ ਖਰਾਬ ਹੋ ਗਈ ਹੈ ਫੋਨ ਕਰੋਗੇ ਦੋ ਤਿੰਨ ਘੰਟੇ ਬਾਅਦ ਆਏਗਾ ਹੋਰ ਕਿਸੇ ਚੀਜ਼ ਦੀ ਅਗਰ ਤੁਹਾਡੇ ਘਰ ਚ ਕੋਈ ਮਸ਼ੀਨਰੀ ਖਰਾਬ ਹੋ ਗਈ ਹੈ ਜਾਂ ਕਿਸੇ ਤਰ੍ਹਾਂ ਦੀ ਤੁਸੀਂ ਮਕੈਨਿਕ ਨੂੰ ਫੋਨ ਕਰੋਗੇ ਉਹ ਹੋ ਸਕਦਾ ਤੁਹਾਨੂੰ ਇੱਕ ਦਿਨ ਦਵੇ ਦੋ ਦਿਨ ਦਵੇ ਲੇਕਿਨ ਵਚਨ ਵਿੱਚ ਲਿਖਿਆ ਕਿ ਦੁੱਖ ਦੇ ਸਮੇਂ ਸੰਕਟ ਦੇ ਸਮੇਂ ਸਹਿਜ ਦੇ ਨਾਲ ਜਿਹੜੀ ਸਹਾਇਤਾ ਮਿਲਦੀ ਉਹ ਪਰਮੇਸ਼ਰ ਦੇ ਵੱਲੋਂ ਮਿਲਦੀ ਸਹਿਜ ਦਾ ਮਤਲਬ ਕੀ ਹੈ ਸਹਿਜ ਦਾ ਮਤਲਬ ਉਸੇ ਵੇਲੇ ਸਹਿਜ ਦੇ ਨਾਲ ਉਸੇ ਵੇਲੇ ਉਸੇ ਸਮੇਂ ਉਸੇ ਘੜੀ ਹਾਲੇਲੂਯਾ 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 ਥੈਂਕਸ ਅ ਲੋਟ ਇਹ ਲਿਖਿਆ ਯਹੋਵਾ ਦਾ ਆਤਮਾ ਮੇਰੇ ਤੇ ਹੈ ਤਾਂ ਕਿ ਮੈਂ ਗਰੀਬ ਲੋਕਾਂ ਨੂੰ ਸੁਸਮਾਚਾਰ ਸੁਣਾ ਸਕਾਂ ਉਹ ਅਭਿਸ਼ੇਕ ਸਿਰਫ ਇੱਕ ਜਣੇ ਦੇ ਕੋਲ ਨਹੀਂ ਹੁੰਦਾ ਪਹਿਲੇ ਪੁਰਾਣੇ ਨਿਯਮ ਦੇ ਵਿੱਚ ਪਵਿੱਤਰ ਆਤਮਾ ਸਿਰਫ ਖਾਸ ਖਾਸ ਇੱਕ ਜਣੇ ਦੇ ਉੱਤੇ ਉਤਰਦਾ ਸੀ ਜਿਹਨੂੰ ਪਰਮੇਸ਼ਵਰ ਇਸਤੇਮਾਲ ਕਰਨਾ ਚਾਹੁੰਦਾ ਸੀ ਸਿਰਫ ਉਹਨਾਂ ਲੋਕਾਂ ਤੇ ਹੀ ਉਤਰਦਾ ਸੀ ਇੱਕ ਬੰਦੇ ਜਿਹਨੂੰ ਪਰਮੇਸ਼ਵਰ ਚੁਣਦਾ ਸੀ ਉਹਦੇ ਤੇ ਆਪਣਾ ਅਭਿਸ਼ੇਕ ਹੁੰਦੇ ਸੀ ਜਿਸ ਸਮੇਂ ਜ਼ਰੂਰਤ ਹੁੰਦੀ ਸੀ ਪਵਿੱਤਰ ਆਤਮਾ ਆਉਂਦਾ ਸੀ ਉਹਦੇ ਤੇ ਉਤਰਦਾ ਸੀ ਕੰਮ ਕਰਕੇ ਉਹ ਪਵਿੱਤਰ ਆਤਮਾ ਫਿਰ ਵਾਪਸ ਚਲਾ ਜਾਂਦਾ ਲੇਕਿਨ ਜਦੋਂ ਨਵਾਂ ਨਿਯਮ ਆਇਆ ਜਦੋਂ ਪ੍ਰਭੂ ਯਿਸੂ ਮਸੀਹ ਸੰਸਾਰ ਵਿੱਚ ਆ ਗਿਆ ਉਸ ਇਸ ਸੰਸਾਰ ਵਿੱਚ ਆਉਣ ਤੋਂ ਬਾਅਦ ਪਵਿੱਤਰ ਆਤਮਾ ਦੇ ਆਉਣ ਦਾ ਇੱਕ ਪਰਮੇਸ਼ਵਰ ਨੇ ਅਲੱਗ ਹੀ ਸਿਸਟਮ ਬਣਾ ਦਿੱਤਾ ਉਸ ਤੋਂ ਪਹਿਲੇ ਪਰਮੇਸ਼ਵਰ ਨੇ ਭਵਿੱਖਬਾਣੀਆਂ ਕਰਵਾਈਆਂ ਹਾਲੇਲੂਯਾ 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 ਲਿਖਿਆ ਅੰਤ ਸਮੇਂ ਦੇ ਵਿੱਚ ਛੋਟੇ ਛੋਟੇ ਬੱਚੇ ਤੁਹਾਡੇ ਬਜ਼ੁਰਗ ਭਵਿੱਖਬਾਣੀਆਂ ਕਰਨਗੇ ਛੋਟੇ ਬੱਚੇ ਪਵਿੱਤਰ ਆਤਮਾ ਦੇ ਅਭਿਸ਼ੇਕ ਨਾਲ ਭਰ ਜਾਣਗੇ ਹੁਣ ਅੱਜ ਜਿਹੜਾ ਸਿਸਟਮ ਹੈ ਪਰਮੇਸ਼ਵਰ ਨੇ ਜੋ ਅੱਜ ਅਭਿਸ਼ੇਕ ਤੁਹਾਨੂੰ ਦਿੱਤਾ ਹੈ ਪੂਰੀ ਸੰਗਤ ਤੇ ਹੈ ਕੋਈ ਵੀ ਇਨਸਾਨ ਪਰਮੇਸ਼ਵਰ ਦੀ ਆਤਮਾ ਨੂੰ ਪ੍ਰਾਪਤ ਕਰ ਸਕਦਾ ਹੈ ਕੋਈ ਵੀ ਇਨਸਾਨ ਪਰਮੇਸ਼ਵਰ ਦੇ ਅਭਿਸ਼ੇਕ ਦੇ ਵਿੱਚ ਆ ਸਕਦਾ ਹੈ ਇਹ ਕੋਈ ਜ਼ਰੂਰੀ ਨਹੀਂ ਹੈ ਹਾਂ ਇਹ ਗੱਲ ਮੰਨਦੇ ਹਾਂ ਕਈਆਂ ਦੀ ਮਿਹਨਤ ਜ਼ਿਆਦਾ ਹੁੰਦੀ ਹੈ ਪਵਿੱਤਰ ਆਤਮਾ ਉਹਨਾਂ ਦੇ ਵਿੱਚੋਂ ਅੱਛੇ ਢੰਗ ਨਾਲ ਕੰਮ ਕਰਦਾ ਹੈ ਕਿਉਂਕਿ ਉਹਨਾਂ ਦਾ ਜੀਵਨ ਬੜਾ ਪਵਿੱਤਰ ਹੁੰਦਾ ਹੈ
ਜਿੱਦਾਂ ਅਸੀਂ ਆਪਣੇ ਜੀਵਨ ਨੂੰ ਬੜਾ ਹੀ ਸ਼ੁੱਧ ਔਰ ਸੰਪੂਰਨ ਰੱਖਿਆ ਹੈ। ਅਸੀਂ ਸੰਸਾਰ ਤੋਂ ਬਿਲਕੁਲ ਹੀ ਕੱਟ ਹੈਗੇ, ਕੋਈ ਵੀਡੀਓ ਨਹੀਂ ਦੇਖਣੀ, ਕੋਈ ਮੂਵੀ ਨਹੀਂ ਦੇਖਣੀ, ਕੋਈ ਟੀਵੀ ਨਹੀਂ ਦੇਖਣਾ, ਕੋਈ ਸੰਸਾਰਿਕ ਗੱਲਾਂ ਦੇ ਵਿੱਚ ਨਹੀਂ ਬੈਠਣਾ, ਕੋਈ ਜੁੰਡਲੀਆਂ ਦੇ ਵਿੱਚ ਨਹੀਂ ਬਹਿਣਾ, ਕਿਸੇ ਪਾਰਟੀ ਦੇ ਵਿੱਚ ਨਹੀਂ ਜਾਣਾ। ਸਾਡਾ ਜੀਵਨ ਬੜਾ ਅਲੱਗ ਹੈਗਾ, ਕਿਉਂਕਿ ਅਸੀਂ ਪਰਮੇਸ਼ੁਰ ਦੀ ਸੇਵਾ ਕਰ ਰਹੇ ਹਾਂ। ਸਾਡਾ ਜੀਵਨ ਬੜਾ ਹੀ ਪਰਮੇਸ਼ੁਰ ਨੇ ਅਲੱਗ ਕੀਤਾ, ਤਾਂ ਹੀ ਤਾਂ ਪਰਮੇਸ਼ੁਰ ਨੇ ਕਿਹਾ ਮੈਂ ਤੁਹਾਨੂੰ ਇਸ ਸੰਸਾਰ ਵਿੱਚ ਅਲੱਗ ਕਰਨ ਲਿਆ। ਔਰ ਜਦੋਂ ਮੈਂ ਸ਼ੁਰੂ 'ਚ ਪੜ੍ਹਿਆ ਸੀ ਤਾਂ ਮੈਨੂੰ ਥੋੜ੍ਹਾ ਹੋਰ ਤਰ੍ਹਾਂ ਲੱਗਾ ਕਿ ਪ੍ਰਭੂ ਇਹ ਕੀ, ਮਤਲਬ ਤੁਸੀਂ ਅਲੱਗ ਕਰਨ ਲਈ ਆਏ ਹੋ, ਲੇਕਿਨ ਹੁਣ ਪਤਾ ਲੱਗਾ ਕਿ ਪਰਮੇਸ਼ੁਰ ਨੇ ਸੱਚਮੁੱਚ ਸਾਨੂੰ ਇਸ ਸੰਸਾਰ 'ਚੋਂ ਅਲੱਗ ਕੀਤਾ। ਕਿਉਂਕਿ ਜੇ ਤੁਸੀਂ ਸੰਸਾਰ ਦੇ ਹੁੰਦੇ ਤਾਂ ਸੰਸਾਰ ਤੁਹਾਡੇ ਨਾਲ ਪਿਆਰ ਕਰਦਾ, ਤੁਸੀਂ ਸੰਸਾਰ ਦੇ ਹੈ ਨਹੀਂ, ਤੁਸੀਂ ਪਰਮੇਸ਼ੁਰ ਦੇ ਹੋ, ਪਰਮੇਸ਼ੁਰ ਤੁਹਾਡੇ ਨਾਲ ਪਿਆਰ ਕਰਦਾ, ਸੰਸਾਰ ਦੇ ਲੋਕੀ ਤਾਂ ਹੀ ਤੁਹਾਡੇ ਨਾਲ ਨਫ਼ਰਤ ਕਰਦੇ। ਹਾਲੇਲੂਯਾ, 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 ਹਾਲੇਲੂਯਾ। ਜਦੋਂ ਤੁਸੀਂ ਪਰਮੇਸ਼ੁਰ ਦੇ ਵਿੱਚ ਨਹੀਂ ਹੁੰਦੇ, ਜਦੋਂ ਯੀਸ਼ੂ ਮਸੀਹ ਨੂੰ ਤੁਸੀਂ ਨਹੀਂ ਮੰਨਦੇ, ਤੇ ਲੋਕ ਸਭ ਤੁਹਾਡੇ ਨਾਲ ਪਿਆਰ ਕਰਦੇ ਆ। ਲੇਕਿਨ ਅੱਜ ਤੁਸੀਂ ਯੀਸ਼ੂ ਮਸੀਹ ਨੂੰ ਮੰਨਣਾ ਸ਼ੁਰੂ ਕੀਤਾ ਤੇ ਹੁਣ ਤੁਸੀਂ ਲੋਕਾਂ ਨੂੰ ਜਾ ਕੇ ਦੱਸੋ ਇੱਕ ਵਾਰ ਕਿ ਮੈਂ ਯੀਸ਼ੂ ਮਸੀਹ ਨੂੰ ਮੰਨਦਾ ਪਿਆ, ਤੇ ਲੋਕੀ ਕੀ ਕਰਨਗੇ? ਬੜੇ ਘੱਟ ਲੋਕੀ ਹੋਣਗੇ ਜਿਹੜੇ ਤੁਹਾਡੇ ਨਾਲ ਪਿਆਰ ਕਰਨਗੇ, ਜਿਹੜੇ ਤੁਹਾਡੀ ਰਿਸਪੈਕਟ ਕਰਨਗੇ, ਤੁਹਾਡੀ ਇੱਜ਼ਤ ਕਰਨਗੇ, ਜਿਹੜੇ ਅੱਛੇ ਗੁਰੂ ਨਾਲ ਜੁੜੇ ਹੋਣਗੇ। ਲੇਕਿਨ ਜ਼ਿਆਦਾਤਰ ਲੋਕ ਕੀ ਕਹਿਣਗੇ? ਉਹ ਇਹਦੇ ਤੋਂ ਦੂਰ ਹੀ ਰਹੇ ਚੰਗੇ। ਹਾਲੇਲੂਯਾ, ਹਾਲੇਲੂਯਾ। ਔਰ ਚੰਗੀ ਵੀ ਗੱਲ ਹੈ, ਅਗਰ ਤੁਸੀਂ ਉਹਨਾਂ ਨਾਲ ਮੇਲ ਮਿਲਾਪ ਰੱਖਣ ਦੀ ਕੋਸ਼ਿਸ਼ ਕਰੋਗੇ ਤੇ ਹੋ ਸਕਦਾ ਬੁਰੀ ਸੰਗਤੀ ਅੱਛੇ ਚਰਿੱਤਰ ਨੂੰ ਵਿਗਾੜ ਦੇ, ਬੁਰੀ ਸੰਗਤੀ ਅੱਛੇ ਚਰਿੱਤਰ ਨੂੰ ਵਿਗਾੜ ਦੇਵੇ। ਇਸ ਕਰਕੇ ਪਰਮੇਸ਼ੁਰ ਨੇ ਤੁਹਾਨੂੰ ਉਹਨਾਂ ਲੋਕਾਂ ਤੋਂ ਅਲੱਗ ਕਰ ਦਿੱਤਾ ਕਿ ਤੁਹਾਡਾ ਅੱਛਾ ਚਰਿੱਤਰ ਹੈ ਤੇ ਕਦੀ ਵੀ ਗਲਤ ਨਾ ਹੋਵੇ, ਵਿਗੜੇ ਨਾ ਤੁਹਾਡਾ ਚਰਿੱਤਰ। ਹਾਲੇਲੂਯਾ, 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 ਹਾਲੇਲੂਯਾ। ਅੱਗੇ ਪੜ੍ਹੋ। ਭਈ ਮੈਂ ਟੁੱਟੇ ਦਿਲ ਵਾਲਿਆਂ ਦੇ ਪੱਟੀ ਬੰਨਾਂ ਅਤੇ ਬੰਧੂਆਂ ਨੂੰ ਛੁੱਟਣ ਦਾ ਅਤੇ ਅਸੀਰਾਂ ਨੂੰ ਖੁੱਲਣ ਦਾ ਪ੍ਰਚਾਰ ਕਰਾਂ। ਭਈ ਮੈਂ ਟੁੱਟੇ ਮਨ ਵਾਲਿਆਂ ਦੇ ਉੱਤੇ ਪੱਟੀ ਬੰਨਾਂ। ਟੁੱਟੇ ਮਨ ਵਾਲੇ ਲੋਕ, ਜਿਸ ਤਰ੍ਹਾਂ ਅਜੇ ਬੇਟੇ ਆਇਆ, ਬੇਟਾ ਆਇਆ, ਇਹਦੇ ਨਾਲ ਸਿਸਟਰ ਆਈ ਹੈ, ਇਹਦੇ ਮੰਮੀ ਆਏ ਨੇ, ਰੋ ਰਹੇ ਬੜੀ ਜ਼ੋਰ ਜ਼ੋਰ ਦੇ ਨਾਲ, ਲੇਕਿਨ ਯੀਸ਼ੂ ਮਸੀਹ ਦਾ ਆਤਮਾ ਇਸ ਜਗ੍ਹਾ ਤੇ, ਪਵਿੱਤਰ ਆਤਮਾ ਨੇ ਇਹਨੂੰ ਟੱਚ ਕਰ ਲਿਆ। ਉਹ ਭਲੇ ਹੀ ਇੱਕ ਪ੍ਰੋਸੈਸ ਚ ਪ੍ਰੋਸੈਸ ਚੱਲ ਰਿਹਾ, ਇਹਦੇ ਤੇ ਪਵਿੱਤਰ ਆਤਮਾ ਨੇ ਇਹਨੂੰ ਛੋਇਆ, ਇਹਦੀ ਸਿਸਟਰ ਨੂੰ ਛੋਇਆ, ਉਹ ਹੁਣੇ ਆਜ਼ਾਦ ਹੋ ਗਈ, ਦੁਸ਼ਟ ਆਤਮਾ ਤੋਂ ਆਜ਼ਾਦ ਹੋਈ, ਤੁਹਾਡੇ ਸਾਹਮਣੇ ਪਿੱਛੇ ਖੇਡਦੀ ਗਈ। ਠੀਕ ਹੈ ਜੀ, ਮਾਤਾ ਦੇ ਰੋ ਰਹੇ ਨੇ, ਪਰ ਅਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਯੀਸ਼ੂ ਮਸੀਹ ਨੇ ਇਹਨਾਂ ਨੂੰ ਛੂ ਲਿਆ, ਤੁਹਾਡਾ ਬੇਟਾ ਜਿਹੜਾ ਚੇਂਜ ਹੋ ਕੇ ਆਏਗਾ ਅਗਲੇ ਹਫ਼ਤੇ ਵਿੱਚ, ਇਹ ਬੱਚਾ ਖੜਾ ਹੋਏਗਾ ਔਰ ਇਹ ਖੁਦ ਆਪਣੀ ਮਾਈਕ ਖੜੇਗਾ, ਸਾਡਾ ਭਰੋਸਾ ਯੀਸ਼ੂ ਤੇ ਹੋਣਾ ਚਾਹੀਦਾ, ਸਾਡਾ ਭਰੋਸਾ ਯੀਸ਼ੂ ਤੇ। ਜਿਹਨਾਂ ਦਾ ਅਟੱਲ ਭਰੋਸਾ ਯੀਸ਼ੂ ਤੇ ਹੈ, ਯੀਸ਼ੂ ਨੇ ਕਦੀ ਉਹਨਾਂ ਨੂੰ ਸ਼ਰਮਿੰਦਾ ਨਹੀਂ ਹੁੰਦਾ, ਕਦੀ ਵੀ ਸ਼ਰਮਿੰਦਾ ਨਹੀਂ ਹੁੰਦਾ। ਪ੍ਰਭੂ ਵਿਰੋਧੀ ਹਾਰਨਗੇ, ਤੁਹਾਡੇ ਵਿਰੋਧੀ ਹਾਰਨਗੇ, ਇੱਕ ਰਸਤੇ ਤੋਂ ਆਣਗੇ, 70 ਰਸਤਿਆਂ ਤੋਂ ਹੋ ਕੇ ਦੌੜ ਜਾਣਗੇ। ਮੈਂ ਆਪਣੀ ਅੱਖਾਂ ਨਾਲ ਦੌੜਦੇ ਦੇਖੇ ਲੋਕੀ, ਜਿਹੜੇ ਸਾਡੇ ਵਿਰੋਧੀ ਅੱਜ ਸਾਡੇ ਵੱਲ ਦੇਖ ਕੇ ਦੌੜ ਜਾਂਦੇ ਆ, ਜਿਹੜੇ ਜਿਨ੍ਹਾਂ ਤੋਂ ਪਹਿਲੇ ਅਸੀਂ ਡਰ ਕੇ ਲੁਕ ਜਾਂਦੇ ਸੀ, ਅੱਜ ਸਾਡੇ ਕੋਲ ਡਰ ਕੇ ਲੁਕਦੇ ਆ। ਕਿਉਂਕਿ ਯੀਸ਼ੂ ਦਾ ਅਭਿਸ਼ੇਕ ਸਾਡੇ ਉੱਤੇ, ਕਿਉਂਕਿ ਯੀਸ਼ੂ ਦਾ ਅਭਿਸ਼ੇਕ ਸਾਡੇ ਕੋਲ, ਇਸ ਕਰਕੇ ਉਹ ਸਾਡੇ ਕੋਲੋਂ ਨਹੀਂ ਡਰਦੇ, ਸਾਡੇ ਅੰਦਰ ਜੋ ਬੈਠਾ ਹੋਇਆ ਉਹਦੇ ਤੋਂ ਡਰਦੇ ਆ। ਹਾਲੇਲੂਯਾ, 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 ਹਾਲੇਲੂਯਾ। ਵੱਡੇ ਵੱਡੇ ਜਾਦੂਗਰ ਆਉਂਦੇ ਆ ਤੇ ਦੌੜ ਜਾਂਦੇ ਸਾਡੇ ਵੱਲ ਦੇਖ ਕੇ, ਕਿਉਂ? ਉਹਨਾਂ ਨੂੰ ਨਜ਼ਰ ਆ ਜਾਂਦਾ ਕਿ ਇਹਦੇ ਅੰਦਰ ਕੌਣ ਹੈ। ਹਾਲੇਲੂਯਾ, ਹਾਲੇਲੂਯਾ। ਇਸ ਕਰਕੇ ਭੈਣ ਨਾ ਡਰ, ਯੀਸ਼ੂ ਦਾ ਅਭਿਸ਼ੇਕ ਪ੍ਰਾਪਤ ਕਰ, ਯੀਸ਼ੂ ਦਾ ਅਭਿਸ਼ੇਕ ਪ੍ਰਾਪਤ ਕਰੋ। ਪ੍ਰਭੂ ਯੀਸ਼ੂ ਮਸੀਹ ਤੁਹਾਨੂੰ ਚੰਗਿਆ ਕਰਨ ਲਈ ਲਿਆ ਗਿਆ ਹੈ, ਇੱਦਾਂ ਨਹੀਂ ਤੁਸੀਂ ਆਏ। ਹਾਲੇਲੂਯਾ, ਜਿਹੜਾ ਯੀਸ਼ੂ ਦੇ ਘਰ ਵਿੱਚ ਆਇਆ ਤੇ ਪਰਮੇਸ਼ੁਰ ਉਹਨੂੰ ਕਦੇ ਵੀ ਨਿਰਾਸ਼ ਨਹੀਂ ਕਰਦੇ। ਯੀਸ਼ੂ ਦੇ ਕੋਲ ਕਿੰਨੇ ਲੋਕ ਆਉਂਦੇ ਸੀ ਠੀਕ ਹੋਣ ਲਈ, ਹਜ਼ਾਰਾਂ ਹਜ਼ਾਰਾਂ ਲੋਕ ਆਉਂਦੇ ਸੀ, ਕੀ ਕੋਈ ਨਿਰਾਸ਼ ਹੋ ਕੇ ਗਿਆ ਵਾਪਸ? ਕੌਣ ਗਿਆ ਨਿਰਾਸ਼ ਹੋ ਕੇ? ਦੱਸੋ ਮੈਨੂੰ ਇੱਕ ਵੀ ਐਗਜ਼ਾਮਪਲ ਦਿਓ ਬਾਈਬਲ ਦੇ ਵਿੱਚ, ਇੱਕ ਵੀ ਬੰਦਾ ਨਿਰਾਸ਼ ਹੋ ਕੇ ਵਾਪਸ ਗਿਆ ਹੋਏ ਜਿਹੜਾ ਕਹਿੰਦਾ ਹੋਵੇ ਪ੍ਰਭੂ ਯੀਸ਼ੂ ਤੂੰ ਮੈਨੂੰ ਠੀਕ ਨਹੀਂ ਕੀਤਾ, ਮੈਂ ਚੱਲਿਆ ਸਾਈ। 10 ਕੋੜੇ ਆਏ ਪ੍ਰਭੂ ਯੀਸ਼ੂ ਮਸੀਹ ਦੇ ਕੋਲ, ਕਿੰਨੇ ਆਏ? ਪਿੰਡ ਤੋਂ ਬਾਹਰ ਕੱਢ ਦਿੱਤੇ ਦੱਸੀ ਉਹਨਾਂ ਨੂੰ, ਤੇ ਯੀਸ਼ੂ ਮਸੀਹ ਨੇ ਉਹਨਾਂ ਚੋਂ ਕਿੰਨਿਆਂ ਨੂੰ ਠੀਕ ਕੀਤਾ? ਸਾਰਿਆਂ ਨੇ ਜਿਹੜਾ ਕੀਤਾ। ਪ੍ਰਭੂ ਨੇ ਇਹ ਨਹੀਂ ਕਿਹਾ ਕਿ ਨਹੀਂ ਇੱਕ ਨੂੰ ਮੈਂ ਠੀਕ ਕਰਾਂਗਾ, ਦੋਵਾਂ ਨੂੰ ਠੀਕ ਕਰਾਂਗਾ, 10 ਦੇ 10 ਹੀ ਠੀਕ ਕਰ ਦਿੱਤੇ, ਪਰ 9 ਚਲੇ ਗਏ ਵਾਪਸ, ਪਰ ਇੱਕੋ ਹੀ ਪਰਮੇਸ਼ੁਰ ਦੇ ਕੋਲ ਵਾਪਸ ਆਇਆ। ਮਤਲਬ ਕਿ ਇਸ ਸੰਗਤ ਵਿੱਚ ਮੰਨ ਲਓ ਅਗਰ 10 ਲੋਕ ਠੀਕ ਹੁੰਦੇ ਨੇ ਤੇ ਇੱਕ ਹੀ ਵਾਪਸ ਆਉਂਦਾ ਅਗਲੇ ਸੰਡੇ, 9 ਜਿਹੜੇ ਆ ਉਹ ਚਲੇ ਜਾਂਦੇ ਨੇ। ਏਦਾਂ ਹੀ ਹੁੰਦਾ ਨਾ? ਠੀਕ ਹੈ ਜੀ, ਏਦਾਂ ਹੀ ਹੁੰਦਾ। ਜਿੰਨੇ ਲੋਕੀ ਇਸ ਸੰਗਤ ਚ ਅੱਜ ਤੱਕ ਪਰਮੇਸ਼ੁਰ ਨੇ ਠੀਕ ਕੀਤੇ ਹੈ ਇਸ 1.5 ਸਾਲ ਦੇ ਵਿੱਚ, ਉਹਨਾਂ ਦੀ ਗਿਣਤੀ ਅਣਗਿਣਤ,
ਮੇਰੇ ਕੋਲ ਰਜਿਸਟਰ ਲੱਗਾ ਹੋਇਆ ਜਿਹਨਾਂ ਦੇ ਮੈਂ ਨਾਂ ਲਿਖੇ ਹੋਏ ਨੇ। ਅਣਗਿਣਤ ਲੋਕ ਠੀਕ ਹੋਏ, ਅਣਗਿਣਤ। ਠੀਕ ਕਰਨ ਵਾਲਾ ਕੌਣ ਹੈ? ਉਹ ਖੁਦਾ ਯਿਸੂ। ਇਨਸਾਨ ਨੂੰ ਸਿਰਫ ਇੱਕ ਪਰਮੇਸ਼ਰ ਨੇ ਇੱਕ ਚਰਵਾਹਾ ਕਰਕੇ ਖੜਾ ਕੀਤਾ, ਇੱਕ ਚਰਵਾਹੇ ਦੀ ਤਰ੍ਹਾਂ ਪਰਮੇਸ਼ਰ ਨੇ ਸਾਡੀ ਅਗਵਾਈ ਕੀਤੀ ਹੈ ਕਿ ਤੁਸੀਂ ਖੜੇ ਹੋ ਤਾਂ ਕਿ ਤੁਹਾਡੇ ਵੱਲ ਦੇਖ ਕੇ ਜਿਹੜੇ ਟੁੱਟੇ ਮਨ ਦੇ ਲੋਕੀ ਹੈ ਉਹਨਾਂ ਦੇ ਮਨਾਂ ਦੇ ਉੱਤੇ ਪੱਟੀ ਬੰਨੀ ਜਾ ਸਕੀ। ਹਾਲੇਲੂਯਾ। ਹੁਣ ਜਿਸ ਇਨਸਾਨ ਦਾ ਮਨ ਟੁੱਟ ਗਿਆ ਉਹਦੇ ਮਨ ਦੇ ਉੱਤੇ ਪੱਟੀ ਕਿੱਦਾਂ ਬੰਨੋਗੇ? ਬਾਹਰ ਜ਼ਖਮ ਹੋ ਗਿਆ ਤਾਂ ਤੁਸੀਂ ਪੱਟੀ ਬੰਨ ਸਕਦੇ ਹੋ, ਬਲੱਡ ਨਿਕਲ ਗਿਆ ਤੁਸੀਂ ਪੱਟੀ ਬੰਨ ਸਕਦੇ ਹੋ, ਹੱਡੀ ਟੁੱਟ ਗਈ ਹੈ ਤੁਸੀਂ ਪੱਟੀ ਬੰਨ ਸਕਦੇ ਹੋ, ਲੇਕਿਨ ਉਹਦਾ ਅੰਦਰੋਂ ਮਨ ਟੁੱਟਿਆ ਹੋਇਆ ਤੁਸੀਂ ਕਿੱਦਾਂ ਪੱਟੀ ਬੰਨੋਗੇ ਉਹਦੇ? ਹਾਲੇਲੂਯਾ। ਪਰਮੇਸ਼ਰ ਬਲੱਡ ਕਰੇ। ਹਾਲੇਲੂਯਾ। ਪੱਟੀ ਕਿੱਦਾਂ ਬੰਨਣੀ ਹੈ? ਵਚਨਾਂ ਦੇ ਦੁਆਰਾ। ਵਚਨ ਪਰਮੇਸ਼ਵਰ ਦੇ ਜਿਹੜੇ ਵਚਨ ਹੈ ਉਹ ਸਾਨੂੰ ਹੌਸਲਾ ਦਿੰਦੇ, ਸਾਨੂੰ ਤਸੱਲੀ ਦਿੰਦੇ ਹੈ, ਸੰਕਟ ਦੇ ਸਮੇਂ ਸਾਡੀ ਸਹਾਇਤਾ ਕਰਦੇ, ਸੰਕਟ ਦੇ ਵੇਲੇ ਸਾਡੀ ਨਿਕਾਸ ਦਾ ਰਸਤਾ ਨਿਕਾਲਦੇ। ਇਹ ਵਚਨ ਜਿਹੜਾ ਹੈ ਉਹ ਪਰਮੇਸ਼ਵਰ ਹੈ, ਕਿਉਂਕਿ ਸ਼ਬਦ ਹੀ ਪਰਮੇਸ਼ਵਰ ਹੈ ਤੇ ਸ਼ਬਦ ਦੇ ਨਾਲ ਹੀ ਸਭ ਕੁਝ ਉਤਪਤ ਕੀਤਾ ਗਿਆ। ਜਿਹੜਾ ਇਸ ਵਚਨ ਤੇ ਵਿਸ਼ਵਾਸ ਕਰਦਾ, ਸ਼ਬਦ ਤੇ ਵਿਸ਼ਵਾਸ ਕਰਦਾ, ਯੇਸ਼ੂ ਮਸੀਹ ਉਹਨਾਂ ਦੀਆਂ ਜ਼ਿੰਦਗੀਆਂ ਦੇ ਵਿੱਚ ਵੱਡੇ ਕੰਮ ਕਰਦਾ। ਹਾਲੇਲੂਯਾ। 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 ਪਰਮੇਸ਼ਵਰ ਤੁਹਾਨੂੰ ਬਹੁਤ ਸ਼ੀਸ਼ ਦੇ ਤੇ ਲਿਖਿਆ, ਮੈਂ ਇੱਕ ਟੁੱਟੇ ਮਨ ਵਾਲਿਆਂ ਦੇ ਉੱਤੇ ਪੱਟੀ ਬੰਨਾਂ, ਵਚਨਾਂ ਦੇ ਦੁਆਰਾ, ਪ੍ਰਾਰਥਨਾ ਦੇ ਦੁਆਰਾ ਔਰ ਪਵਿੱਤਰ ਆਤਮਾ ਦੇ ਅਭਿਸ਼ੇਕ ਦੇ ਦੁਆਰਾ। ਜਿੰਨੇ ਵੀ ਟੁੱਟੇ ਮਨ ਵਾਲੇ ਲੋਕ ਇਸ ਜਗ੍ਹਾ ਤੇ ਆਉਂਦੇ ਨੇ, ਜਦੋਂ ਅਸੀਂ ਉਹਨਾਂ ਤੇ ਪ੍ਰਾਰਥਨਾ ਕਰਦੇ ਹਾਂ, ਉਹਨਾਂ ਨੂੰ ਜਦੋਂ ਵਚਨ ਸੁਣਾਈ ਦਾ, ਉਹਨਾਂ ਨੂੰ ਜੋ ਗੱਲਾਂ ਦੱਸੀ ਦੀਆਂ ਕਿ ਤੁਸੀਂ ਕਿੱਦਾਂ ਕਿੱਦਾਂ ਵਿਧੀਆਂ ਦੱਸੀ ਦੀਆਂ, ਉਹ ਲੋਕੀ ਠੀਕ ਹੁੰਦੇ ਨੇ। ਉਹਨਾਂ ਦੇ ਟੁੱਟੇ ਮਨ ਜਿਹੜੇ ਆ ਪਰਮੇਸ਼ਰ ਕੀ ਕਰਦਾ, ਉਹਨਾਂ ਨੂੰ ਚੰਗਿਆ ਕਰਦਾ। ਹਾਲੇਲੂਯਾ। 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 ਟੁੱਟੇ ਮਨ ਵਾਲਿਆਂ ਤੇ ਪੱਟੀ ਬੰਨਾ ਅਤੇ ਬੰਦੂਆਂ ਨੂੰ ਛੁੱਟਣ ਦਾ ਅਤੇ ਅਸੀਰਾਂ ਨੂੰ ਖੁੱਲਣ ਦਾ ਪ੍ਰਚਾਰ ਕਰਾਂ। ਬੰਦੂਆਂ ਨੂੰ ਛੁੱਟਣ ਦਾ। ਬੰਦੂ ਕੌਣ ਨੇ? ਬੰਦੂ ਇੰਗਲਿਸ਼ ਹਿੰਦੀ ਚ ਮੈਂ ਪੜ੍ਹ ਕੇ ਇੱਥੇ ਲਿਖਿਆ, ਔਰ ਕੈਦੀਓ ਕੇ ਲਈ ਛੁਟਕਾਰੇ ਕਾ ਪ੍ਰਚਾਰ ਕਰਾਂ। ਲਿਖਿਆ ਕੈਦੀਓ ਕੇ ਲਈ ਛੁਟਕਾਰੇ ਕਾ ਪ੍ਰਚਾਰ ਕਰਾਂ। ਬਹੁਤ ਸਾਰੇ ਸੇਵ ਸੰਤ ਜਿਹੜੇ ਆ ਜੇਲਾਂ ਦੇ ਵਿੱਚ ਜਾ ਕੇ ਪ੍ਰਚਾਰ ਕਰਾਂ। ਨੋ ਡਾਊਟ ਪ੍ਰਭੂ ਤੇ ਕੰਮ ਕਰਦਾ, ਲੇਕਿਨ ਇਹ ਜਿਹੜਾ ਵਚਨ ਹੈ ਕਿ ਕੈਦੀਓ ਕੇ ਲਈ ਛੁਟਕਾਰੇ ਕਾ ਪ੍ਰਚਾਰ ਕਰੋ, ਇਹ ਵਚਨ ਉਹਨਾਂ ਕੈਦੀਆਂ ਦੇ ਲਈ, ਇਹ ਉਹ ਕੈਦੀ ਨੇ ਜਿਹੜੇ ਅਸੀਂ ਔਰ ਤੁਸੀਂ ਪਹਿਲੇ ਸ਼ੈਤਾਨ ਦੀ ਕੈਦ ਦੇ ਵਿੱਚ, ਬਿਮਾਰੀਆਂ ਦੀ ਕੈਦ ਵਿੱਚ ਬੈਠੇ, ਦੁਸ਼ਟ ਆਤਮਾ ਦੀ ਕੈਦ ਵਿੱਚ ਸੀ ਅਸੀਂ। ਅਸੀਂ ਉਸਦੀ ਕੈਦ ਤੋਂ ਛੁੱਟਣ ਦੇ ਲਈ ਅਸੀਂ ਕੀ ਕਰਨਾ? ਪਰਮੇਸ਼ਵਰ ਦਾ ਅਭਿਸ਼ੇਕ ਜਾਂ ਪਰਮੇਸ਼ਵਰ ਦਾ ਪ੍ਰਚਾਰ ਕਰਨਾ, ਕੈਦੀਆਂ ਨੂੰ ਛੁਟਕਾਰੇ ਦਾ ਪ੍ਰਚਾਰ। ਤੁਹਾਡਾ ਛੁਟਕਾਰਾ ਕਿੱਦਾਂ ਆਇਆ? ਕਿ ਅਸੀਂ ਔਰ ਤੁਸੀਂ ਪਹਿਲੇ ਕੈਦ ਵਿੱਚ ਨਹੀਂ ਸੀ, ਸ਼ੈਤਾਨ ਦੀ ਕੈਦ ਵਿੱਚ ਸੀ। ਸ਼ੈਤਾਨ ਸਾਡੇ ਕੋਲ ਕੀ ਨਹੀਂ ਸੀ ਕਰਾਉਂਦਾ? ਡਰਿੰਕ ਵੀ ਕਰਵਾਉਂਦਾ ਸੀ, ਤੰਬਾਕੂ ਵੀ ਲਗਵਾਉਂਦਾ ਸੀ, ਗਾਲਾਂ ਵੀ ਕਢਵਾਉਂਦਾ ਸੀ, ਲੜਾਈ ਵੀ ਕਰਵਾਉਂਦਾ ਸੀ, ਕ੍ਰੋਧ ਵੀ ਆਉਂਦੀ ਸੀ, ਨਿੰਦਿਆ ਵੀ ਆਉਂਦੀ ਸੀ, ਝਗੜਾ ਵੀ ਆਉਂਦਾ ਸੀ, ਸਭ ਕੁਛ ਹੁੰਦਾ ਸੀ ਸਾਡੇ ਜੀਵਨ ਦੇ ਵਿੱਚ। ਉਹ ਕਰਵਾਉਂਦਾ ਕੌਣ ਸੀ? ਜਿਹਦੀ ਕੈਦ ਵਿੱਚ ਅਸੀਂ ਸੀ। ਯਾਦ ਰੱਖੋ, ਤੁਹਾਡੇ ਮਨ ਤੇ ਦੋ ਚੀਜ਼ਾਂ ਕੰਟਰੋਲ ਕਰਦੀਆਂ ਨੇ, ਜਾਂ ਤੇ ਸ਼ੈਤਾਨ ਕੰਟਰੋਲ ਕਰੇਗਾ ਜਾਂ ਪਰਮੇਸ਼ਵਰ ਦਾ ਆਤਮਾ ਕੰਟਰੋਲ ਕਰੇਗਾ। ਪਰ ਇਹ ਤੁਹਾਡੀ ਇੱਛਾ, ਤੁਹਾਡੇ ਤੇ ਡਿਪੈਂਡ ਕਰਦਾ ਹੈ ਕਿ ਤੁਸੀਂ ਆਪਣੇ ਮਨ ਨੂੰ ਕਿਹਦੇ ਕੰਟਰੋਲ ਵਿੱਚ ਦੇਣਾ, ਪਰਮੇਸ਼ਵਰ ਦੀ ਆਤਮਾ ਦੇ ਕੰਟਰੋਲ ਵਿੱਚ ਦੇਣਾ ਕਿ ਜਾਂ ਸ਼ੈਤਾਨ ਦੀ ਕੰਟਰੋਲ ਵਿੱਚ ਦੇਣਾ। ਹਾਲੇਲੂਯਾ। ਜਦੋਂ ਤੁਸੀਂ ਆਪਣਾ ਜੀਵਨ, ਆਪਣਾ ਮਨ, ਆਪਣਾ ਹਿਰਦੇ, ਆਪਣਾ ਵਿਚਾਰ ਸ਼ੈਤਾਨ ਦੀ ਕੰਟਰੋਲ ਵਿੱਚ ਦਓਗੇ ਤੇ ਸ਼ੈਤਾਨ ਤੁਹਾਨੂੰ ਆਪਣੇ ਤਰੀਕੇ ਨਾਲ ਚਲਾਏਗਾ, ਉਹ ਤੁਹਾਨੂੰ ਆਪਣੇ ਤਰੀਕੇ ਨਾਲ ਚਲਾਏਗਾ। ਉਹ ਫਿਰ ਇਹ ਵੀ ਕਹੇਗਾ ਤੂੰ ਪੈਗ ਲਗਾ, ਉਹ ਵੀ ਕਹੇਗਾ ਤੁਹਾਨੂੰ ਜੂਆ ਖੇਲ, ਉਹ ਵੀ ਕਹੇਗਾ ਅੱਜ ਲੜਾਈ ਕਰ, ਉਹ ਵੀ ਕਹੇਗਾ ਤੂੰ ਝਗੜਾ ਕਰ, ਉਹ ਵੀ ਕਹੇਗਾ ਤੂੰ ਬੁਰਾਈ ਕਰ। ਸ਼ੈਤਾਨ ਦਾ ਕਬਜ਼ਾ ਜਦੋਂ ਸਾਡੇ ਮਨ ਦੇ ਉੱਤੇ ਹੁੰਦਾ, ਸਾਡੇ ਵਿਚਾਰਾਂ ਤੇ ਹੁੰਦਾ, ਜਦੋਂ ਉਹਦੇ ਕੰਟਰੋਲ ਵਿੱਚ ਸਾਡਾ ਜੀਵਨ ਹੁੰਦਾ ਤੇ ਫਿਰ ਉਹ ਆਪਣੇ ਕੰਟਰੋਲ ਦੇ ਹਿਸਾਬ ਨਾਲ ਸਾਡੇ ਜੀਵਨ ਨੂੰ ਚਲਾਉਂਦਾ। ਜਦੋਂ ਅਸੀਂ ਪਵਿੱਤਰ ਆਤਮਾ ਦੇ ਅਭਿਸ਼ੇਕ ਨਾਲ ਭਰਦੇ ਹਾਂ ਤੇ ਸਾਡੇ ਜੀਵਨ ਦੇ ਵਿੱਚ ਸਾਡੇ ਮਨ ਦੇ ਉੱਤੇ ਪਵਿੱਤਰ ਆਤਮਾ ਦਾ ਕੰਟਰੋਲ ਹੁੰਦਾ। ਹਾਲੇਲੂਯਾ। ਹਾਲੇਲੂਯਾ। ਹੁਣ ਜਦੋਂ ਵੀ ਸਾਡੇ ਕੋਲੋਂ ਕੋਈ ਵੀ ਗਲਤੀ ਕਰਵਾਉਣ ਦੀ ਕੋਸ਼ਿਸ਼ ਕਰਦਾ ਸ਼ੈਤਾਨ, ਤੇ ਪਵਿੱਤਰ ਆਤਮਾ ਸਾਨੂੰ ਉਸੇ ਵੇਲੇ ਗਾਈਡ ਕਰਦਾ ਕਿ ਨਹੀਂ ਇਹ ਗਲਤ ਹੈਗਾ, ਇਹ ਕੰਮ ਨਹੀਂ ਕਰਨਾ, ਅਸੀਂ ਨਹੀਂ ਕਰਦੇ। ਅਸੀਂ ਮੈਂ ਤਾਂ ਹੀ ਕਹਿੰਦਾ ਤੁਸੀਂ ਪਵਿੱਤਰ ਆਤਮਾ ਦੀ ਅਗਵਾਈ ਨਾ ਚੱਲੋ। ਜਿਹੜਾ ਇਨਸਾਨ ਪਵਿੱਤਰ ਆਤਮਾ ਦੀ ਅਗਵਾਈ ਨਾ ਚੱਲਦਾ, ਪਵਿੱਤਰ ਆਤਮਾ ਦਾ ਅਭਿਸ਼ੇਕ ਉਹਦੇ ਉੱਤੇ ਰਹਿੰਦਾ ਹੈ, ਉਹ ਹਮੇਸ਼ਾ ਚੰਗਾਏ ਚੰਗੇ ਕੰਮ ਕਰਦਾ ਹੈ, ਹਮੇਸ਼ਾ ਨੇਕ ਕੰਮ ਕਰਦਾ ਹੈ ਔਰ ਪਰਮੇਸ਼ਵਰ ਦੇ ਵਚਨਾਂ ਦੇ ਵਿੱਚ ਵੱਧਦਾ ਜਾਂਦਾ ਹੈ।
ਕਹਿੰਦੀਆਂ ਨੂੰ ਛੁਟਕਾਰੇ ਦਾ ਮੈਂ ਪ੍ਰਚਾਰ ਕਰਾਂ। ਹਾਲੇਲੂਇਆ, ਹਾਲੇਲੂਇਆ। ਇੱਕ ਵਚਨ ਅਸੀਂ ਹੋਰ ਪੜ੍ਹਦੇ ਹਾਂ, ਪਰ ਅਸੀਂ ਦੇਖਦੇ ਹਾਂ ਕਿ ਅੱਜ ਤੁਸੀਂ ਇਸ ਜਦੋਂ ਸੰਗਤੀ ਵਿੱਚ ਅਸੀਂ ਆਉਂਦੇ ਹਾਂ, ਕਿਸੇ ਵੀ ਸੰਗਤ ਵਿੱਚ ਅਸੀਂ ਚਲੇ ਜਾਂਦੇ ਹਾਂ, ਹਰ ਇਨਸਾਨ ਨੂੰ ਤੁਸੀਂ ਸੰਤੁਸ਼ਟ ਨਹੀਂ ਕਰ ਸਕਦਾ। ਇੱਕ ਚੀਜ਼ ਦਾ ਯਾਦ ਰੱਖਣਾ, ਕੋਈ ਵੀ ਇਨਸਾਨ ਸੰਤੁਸ਼ਟ ਨਹੀਂ ਹੁੰਦਾ। ਹੋ ਸਕਦਾ 200-400 ਲੋਕਾਂ ਦੇ ਵਿੱਚੋਂ 10 ਲੋਕ ਇੱਦਾਂ ਦੇ ਹੋਣ ਜਿਹੜੇ ਸੰਤੁਸ਼ਟ ਨਾ ਹੁੰਦੇ। ਕਿਸੇ ਨੂੰ ਤੁਸੀਂ ਸੈਟਿਸਫਾਈ ਨਹੀਂ ਕਰ ਸਕਦਾ। ਇੱਕ ਵਾਰ ਇੱਕ ਰਾਜਾ ਸੀ, ਬਹੁਤ ਅਮੀਰ ਰਾਜਾ ਸੀ, ਉਹਨੇ ਆਪਣੀ ਬੇਟੀ ਦੀ ਸ਼ਾਦੀ ਕੀਤੀ ਔਰ ਉਹਨੇ ਸੋਚਿਆ ਕਿ ਮੈਂ ਆਪਣੀ ਬੇਟੀ ਦੀ ਸ਼ਾਦੀ ਵਿੱਚ ਜਿੰਨੇ ਵੀ ਬਰਾਤੀ ਆਉਣਗੇ ਉਹਨਾਂ ਸਾਰਿਆਂ ਨੂੰ ਹਾਥੀ ਦੇਣਗੇ। ਉਹਨੇ ਕੀ ਸੋਚਿਆ ਕਿ ਮੈਂ ਆਪਣੀ ਬੇਟੀ ਦੀ ਸ਼ਾਦੀ ਦੇ ਵਿੱਚ ਜਿੰਨੇ ਵੀ ਬਰਾਤੀ ਆਉਣਗੇ ਉਹਨਾਂ ਸਾਰਿਆਂ ਨੂੰ ਮੈਂ ਕੀ ਦੇਵਾਂਗਾ, ਔਰ ਮੈਂ ਦਹੇਜ ਇੰਨਾ ਕੁ ਜ਼ਿਆਦਾ ਦੇਵਾਂਗਾ ਕਿ ਸਾਰੇ ਉਹਨਾਂ ਨੂੰ ਖੁਸ਼ ਕਰ ਦੇਵਾਂਗਾ। ਜਦੋਂ ਆਈ ਬਰਾਤ, ਉਹਨੇ ਬੜੀ ਸੇਵਾ ਕੀਤੀ, ਸਾਰਿਆਂ ਨੂੰ ਸੋਨਾ ਦਿੱਤਾ, ਸਾਰਿਆਂ ਨੂੰ ਚਾਂਦੀ ਦਿੱਤੀ ਔਰ ਸਾਰਿਆਂ ਨੂੰ ਹਾਥੀ ਵੀ ਦੇ ਦਿੱਤੇ ਤੇ ਇਹਦੇ ਤੇ ਬੈਠ ਕੇ ਆਪਣੇ ਘਰ ਵਿੱਚ ਜਾਓ। ਜਿਸ ਲਈ ਉਹ ਰਸਤੇ ਵਿੱਚ ਜਾ ਰਹੇ ਸੀ ਤੇ ਵਿੱਚੋਂ ਹੀ ਇੱਕ ਬੰਦਾ ਹਾਥੀ ਦੇ ਬੈਠਾ ਬੈਠਾ ਆਪਸ ਵਿੱਚ ਗੱਲਾਂ ਕਰਦੇ ਨਾਲੇ ਜਾਂਦੇ ਪਏ ਸੀ। ਇੱਕ ਬੰਦਾ ਵਿੱਚੋਂ ਕੀ ਕਹਿਣ ਲੱਗਾ, ਕਹਿੰਦਾ ਯਾਰ ਹਾਥੀ ਵੀ ਦੇ ਦਿੱਤੇ ਸਾਨੂੰ, ਮੁੰਦਰੀਆਂ ਵੀ ਦੇ ਦਿੱਤੀਆਂ, ਸੋਨਾ ਵੀ ਦੇ ਦਿੱਤਾ, ਇੰਨੇ ਗਹਿਣੇ ਵੀ ਦੇ ਦਿੱਤੇ, ਇੰਨੀ ਸੇਵਾ ਵੀ ਕਰ ਦਿੱਤੀ, ਪਰ ਇਹਨਾਂ ਨੂੰ ਹਾਥੀਆਂ ਨੂੰ ਬੰਨਣ ਲਈ ਰੱਸੇ ਤੇ ਦਿੱਤੇ ਹੀ ਨਹੀਂ ਸਾਨੂੰ, ਬੰਨਣੇ ਕਿਹਦੇ ਨਾਲ ਲੈ। ਦੁਨੀਆ ਕਦੀ ਵੀ ਸੰਤੁਸ਼ਟ ਨਹੀਂ ਹੋ ਸਕਦੀ। ਬਰਾਤ ਦੇ ਵਿੱਚ ਤੁਸੀਂ ਲੱਖਾਂ ਰੁਪਏ ਦਾ ਸਮਾਨ ਲਗਾ ਦਿਓ ਪਰ ਗਲਤੀ ਕੱਢਣ ਵਾਲਾ ਗਲਤੀ ਕੱਢ ਹੀ ਜਾਏਗਾ। ਹਲਵਾਈ ਨੇ ਯਾਰ ਉਹ ਫਲਾਣਾ ਮਟਰ ਪਨੀਰ ਨਹੀਂ ਚੰਗਾ ਬਣਾਇਆ, ਬਾਕੀ ਸਭ ਕੁਛ ਚੰਗਾ। ਮਤਲਬ ਕਹਿਣ ਦਾ ਭਾਵ ਇਹ ਹੈ ਕਿ ਕੋਈ ਵੀ ਇਨਸਾਨ ਜਿਹੜਾ ਹੈ, ਤੁਸੀਂ ਸਾਰੇ ਇਨਸਾਨਾਂ ਨੂੰ ਸੰਤੁਸ਼ਟ ਨਹੀਂ ਕਰ ਸਕਦੇ, ਸਭਨਾਂ ਨੂੰ ਸੰਤੁਸ਼ਟ ਨਹੀਂ ਕਰ ਸਕਦੇ। ਭਾਜੀ ਸਵੇਰ ਦੇ ਲੱਗੇ ਹੋਏ ਨੇ ਲੰਗਰ ਤਿਆਰ ਕਰਨ ਦੇ ਲਈ, ਹੁਣ ਉਹ ਬੈਠੇ ਨੇ ਸੰਗਤ ਵਿੱਚ ਆ ਕੇ ਔਰ ਸਭ ਲੋਕਾਂ ਨੇ ਖਾਣਾ ਹੈ ਲੰਗਰ ਬੜੇ ਪਿਆਰ ਦੇ ਨਾਲ, ਕਿਉਂਕਿ ਉਹਦੇ 'ਤੇ ਦੁਆ ਪ੍ਰਾਰਥਨਾ ਕੀਤੀ ਹੁੰਦੀ ਹੈ ਔਰ ਪ੍ਰਾਰਥਨਾ ਦੇ ਕਰਨ ਤੋਂ ਬਾਅਦ ਉਹ ਲੰਗਰ ਸ਼ੁੱਧ ਹੋ ਜਾਂਦਾ। ਔਰ ਤੁਹਾਨੂੰ ਪਤਾ ਲੰਗਰ ਖਾਣ ਦੇ ਨਾਲ ਬਹੁਤ ਸਾਰੇ ਮਰੀਜ਼ ਚੰਗੇ ਹੁੰਦੇ ਨੇ। ਇਹ ਜਿਹੜਾ ਲੰਗਰ ਹੈਗਾ ਕਿ ਆਮ ਲੰਗਰ ਨਾ ਇਹਨੂੰ ਸਮਝਿਆ ਕਰੋ। ਇਸ ਘਰ ਦਾ ਅਗਰ ਤੁਸੀਂ ਪਾਣੀ ਵੀ ਪੀ ਲੈਂਦੇ ਹੋ ਵਾਟਰ ਕੂਲਰ ਦਾ ਤਾਂ ਵੀ ਤੁਸੀਂ ਠੀਕ ਹੋ ਜਾਂਦੇ ਹੋ, ਕਿਉਂਕਿ ਉਹ 'ਤੇ ਰੋਜ਼ ਪ੍ਰਾਰਥਨਾ ਹੁੰਦੀ ਹੈ। ਰੋਜ਼ ਤੁਹਾਨੂੰ ਪਤਾ ਸੀ ਅਸੀਂ 2 ਘੰਟੇ ਰੋਜ਼ ਪ੍ਰਾਰਥਨਾ ਕਰਦੇ ਹਾਂ ਇਸ ਜਗ੍ਹਾ 'ਤੇ ਬੈਠ ਕੇ, 8 ਤੋਂ ਲੈ ਕੇ 10 ਵਜੇ ਤੱਕ ਰੋਜ਼ ਪ੍ਰਾਰਥਨਾ ਕਰਦੀ ਹੈ। ਇੱਕ ਘਰ ਦਾ ਇੱਕ ਇੱਕ ਕੋਣਾ, ਇੱਕ ਇੱਕ ਮਿੱਟੀ ਦਾ ਕਣ ਜਿਹੜਾ ਮਸਾ, ਤੁਹਾਡਾ ਘਰ ਨਹੀਂ ਬਣਦਾ ਪਿਆ, ਮਿੱਟੀ ਲੈ ਜਾਓ ਬਾਹਰੋਂ ਚੁੱਕ ਕੇ ਉੱਥੇ ਛਿੜਕਾ ਦਿਓ ਆਪਣੇ ਪਲਾਟ ਵਿੱਚ ਜਾ ਕੇ, ਅਗਲੇ ਸਾਲ ਗਵਾਹੀ ਦਿਓਗੇ ਆ ਕੇ ਮੇਰਾ ਘਰ। ਤੁਸੀਂ ਜਲ ਦਾ ਪ੍ਰਾਰਥਨਾ ਨਾ ਕਰਾਓ ਸਾਡੇ ਕੋਲ, ਵਿਸ਼ਵਾਸ ਰੱਖੋ ਉੱਥੋਂ ਭਰ ਕੇ ਲੈ ਜਾਓ, ਕੋਈ ਘਰ ਜਾ ਕੇ ਪਿਲਾ ਦਿਓ ਵਿਸ਼ਵਾਸ ਦੇ ਨਾਲ, ਮਰੀਜ਼ ਬੰਦੇ ਨੂੰ ਠੀਕ ਹੋ ਜਾਏਗਾ। ਆ ਕੇ ਗਵਾਹੀ ਦਿਓ ਕਿ ਮੈਂ ਪ੍ਰਾਰਥਨਾ ਨਹੀਂ ਸੀ ਕਰਵਾਈ, ਮੈਂ ਸਿਰਫ ਵਾਟਰ ਕੂਲਰ ਚੋਂ ਭਰ ਕੇ ਲੈ ਕੇ ਗਿਆ ਸੀ ਪਾਣੀ। ਵਾਟਰ ਕੂਲਰ ਦੇਣ ਵਾਲੇ ਵੀ ਵਿੱਚ ਹੀ ਬੈਠੇ ਨੇ, ਪਰਮੇਸ਼ਰ ਇਹਨਾਂ ਨੂੰ ਬਲੈਸ ਕਰੇ। ਅੱਜ ਇਹਨਾਂ ਦੇ ਵਾਟਰ ਕੂਲਰ ਦੁਆਰਾ ਬਹੁਤ ਸਾਰੇ ਲੋਕਾਂ ਦੀ ਪਿਆਸ ਬੁੱਝਦੀ ਪਈ ਹੈ, ਪਰਮੇਸ਼ਰ ਨੇ ਬਹੁਤ ਵੱਡੀ ਬਲੈਸਿੰਗ ਦਿੱਤੀ ਹੈ ਔਰ ਇਸ ਵਾਟਰ ਕੂਲਰ ਦੇ ਵਿੱਚੋਂ ਜਿਹੜੇ ਲੋਕ ਪਾਣੀ ਪੀਂਦੇ ਪਏ ਉਹ ਵੀ ਬਲੈਸ ਹੋ ਰਹੇ ਨੇ। ਹਾਲੇਲੂਇਆ, ਹਾਲੇਲੂਇਆ। ਮੈਂ ਤਾਂ ਕਹਿ ਰਿਹਾ ਸੀ, ਮੈਂ ਗੱਲ ਕਰ ਰਿਹਾ ਸੀ ਕਿ ਅਸੀਂ ਸਭ ਦੁਨੀਆ ਨੂੰ ਸੰਤੁਸ਼ਟ ਨਹੀਂ ਕਰ ਸਕਦੇ। ਅਗਰ ਤੁਹਾਡੇ ਨਾਲ ਕੋਈ ਖੁਸ਼ ਕਰਦਾ ਵੀ ਹੈ, ਮਾਇੰਡ ਦੇ ਵਿੱਚ ਕੋਈ ਗੱਲ ਕਰਦਾ ਹੈ ਤੁਹਾਡੇ ਕੰਨ ਵਿੱਚ ਆ ਕੇ ਖਾਣਾ ਖਾਣ ਦੇ ਵਕਤ ਜਾਂ ਪ੍ਰਚਾਰ ਤੋਂ ਬਾਅਦ, ਉਹਨੂੰ ਕਹੋ ਭਾਜੀ ਮੈਂ ਝਾੜਦਾ ਇੱਥੇ, ਮੈਨੂੰ ਨਹੀਂ ਚਾਹੀਦੇ ਤੇਰੇ ਇੱਦਾਂ ਦੇ ਵਿਚਾਰ, ਉਹਨੂੰ ਝਾੜ ਦਿਓ ਉੱਥੇ, ਠੀਕ ਹੈ ਜੀ। ਗੱਲ ਸੁਣ ਕੇ ਤੇ ਕੀ ਕਰਨਾ, ਉਹਨੂੰ ਸਿਰ ਨੂੰ ਝਾੜਨਾ, ਕਿੱਦਾਂ ਝਾੜਨਾ, ਝਾੜ ਕੇ ਦੱਸੋ ਜਰਾ ਕਿੱਦਾਂ ਝਾੜੋ। ਹਾਂ ਹਾਂਜੀ, ਤੁਹਾਡਾ ਦਿਲ ਨਹੀਂ ਕਰਦਾ ਫਿਰ ਝਾੜਨ ਦਾ, ਕਹਿੰਦੇ ਨਹੀਂ ਇਹ ਤਾਂ ਗਲਤ ਗੱਲ ਹੋ ਰਹੀ ਹੈ, ਝਾੜ ਕੇ ਦੱਸੋ ਫਿਰ ਝਾੜੋ ਕਿੱਦਾਂ ਝਾੜੋ, ਜ਼ੋਰ ਨਾਲ ਝਾੜੋ ਨਾ ਝਾੜਨਾ, ਠੀਕ ਹੈ ਜੀ। ਝਾੜਨਾ ਉਹਨੂੰ ਅੰਦਰ ਐਂਟਰ ਨਹੀਂ ਕਰਨ ਦੇਣਾ, ਆਏਗਾ ਵਿਚਾਰ ਜ਼ਰੂਰ ਆਏਗਾ ਤੁਹਾਡੇ ਮਨ ਵਿੱਚ, ਪਾਏਗਾ ਕੋਈ ਵੀ ਗਲਤ ਵਿਚਾਰ ਪਾ ਸਕਦਾ ਸਾਡੇ ਵਾਸਤੇ, ਸੰਗਤ ਵਾਸਤੇ, ਰੋਟੀ ਦੇ ਲਈ, ਕਿਸੇ ਦੇ ਲਈ ਵੀ, ਕਿਉਂਕਿ ਕੁਛ ਲੋਕਾਂ ਦਾ ਇੱਕੋ ਹੀ ਮੋਟਿਵ ਹੈ ਕਿ ਗਲਤੀ ਕੱਢਣੀ ਹੈ, ਬਸ ਕਿੱਥੋਂ ਕੱਢੀਏ। ਅੱਜ ਯਾਰ ਬਲੂਨ ਲਾਏ ਦੇ ਤਾਂ ਕਿੱਦਾਂ ਦੇ ਬਲੂਨ ਲਾਏ ਦੇ ਯਾਰ, ਫੱਟੀ ਜਾਣਗੇ, ਗਲਤੀ ਕੱਢਣੀ ਉਹਨੇ ਪਤਾ ਨਹੀਂ ਕਿੱਥੋਂ ਕੱਢ ਦੇਣੀ, ਉਹਦਾ ਇੱਕੋ ਹੀ ਮੋਟਿਵ ਹੈ ਗਲਤੀਆਂ ਕਿੱਥੋਂ ਕੱਢਾਂ। ਯਾਰ ਚੰਗਾ ਟੈਂਟ ਲਾਇਆ ਸੀ ਉਹ ਦੇਖੋ ਉੱਥੋਂ ਖੁੱਲ੍ਹਾ ਪਿਆ,
ਉਹਨੇ ਗਲਤੀ ਕੱਢਣੀ। ਮਾਣੀ ਬਹੁਤ ਟੇਸਟੀ ਬਣਾ ਲਈ ਪਰ ਦਾਲ ਚ ਨਮਕ ਬੜੀ ਪਾਇਆ ਲਈ, ਪਾਣੀ ਬਹੁਤ ਠੰਡਾ ਦੇ ਤਾ, ਮੇਰਾ ਤੇ ਗਲੇ ਖਰਾਬ ਹੋ ਗਿਆ, ਤੈਨੂੰ ਥੋੜਾ ਰੱਖ ਲਓ ਨੋਰਮਲ ਹੋ ਜਾਏਗਾ। ਹਲੋ ਹਲੋ ਯਾਰ, ਗਲਤੀ ਕੱਢਣ ਦਾ ਸ਼ੌਕ ਹੁੰਦਾ ਕਿ ਔਰ ਅਸੀਂ ਉਹਨਾਂ ਲਈ ਕੀ ਕਰਨਾ, ਅਰਦਾਸ ਕਰਨੀ, ਪ੍ਰਾਰਥਨਾ ਕਰਨੀ ਕਿ ਪਰਮੇਸ਼ਵਰ ਉਹਨਾਂ ਦਾ ਹਿਰਦੇ ਚੇਂਜ ਕਰ, ਉਹਨਾਂ ਦਾ ਮਨ ਚੇਂਜ ਕਰ, ਉਹਨਾਂ ਦੀ ਜ਼ੁਬਾਨ ਦੇ ਉੱਤੇ ਪਵਿੱਤਰ ਆਤਮਾ ਦਾ ਅਭਿਸ਼ੇਕ, ਤਾਂ ਕਿ ਉਹ ਗਲਤੀਆਂ ਪਾਸੇ ਨਾ ਦੇਖੇ, ਸਹੀ ਚੀਜ਼ਾਂ ਵਾਲੇ ਪਾਸੇ। ਹਾਲੇਲੂਯਾ। ਕਹਿਣ ਦਾ ਮਤਲਬ ਮੇਰਾ ਇਹ ਹੈ ਕਿ ਅਸੀਂ ਹਮੇਸ਼ਾ ਚੰਗੀਆਂ ਚੀਜ਼ਾਂ ਨੋਟ ਕਰਨੀਆਂ ਨੇ ਤੇ ਬੁਰੀਆਂ ਗੱਲਾਂ ਨੂੰ ਉੱਥੇ ਛੱਡ ਜਾਣਾ, ਠੀਕ ਲੈ ਕੇ ਨਹੀਂ ਜਾਣੀਆਂ, ਨਾਲ ਨਾਲ ਨਹੀਂ ਲੈ ਕੇ ਜਾਣੀਆਂ ਬੁਰੀਆਂ। ਜਿਹੜੀ ਤੁਹਾਨੂੰ ਬੁਰੀ ਗੱਲ ਲੱਗਦੀ ਆ ਉਹਨੂੰ ਕਿੱਥੇ ਛੱਡ ਦੇਣਾ, ਇੱਥੇ ਛੱਡ ਦਿਓ, ਅਸੀਂ ਆਪੇ ਪ੍ਰਾਰਥਨਾ ਕਰਕੇ ਉਹਨੂੰ ਖਤਮ ਕਰ ਦਾਂਗੇ ਕੱਲ, ਠੀਕ ਹੈ ਜੀ। ਕੱਲ ਫਿਰ ਅਸੀਂ ਬੈਠਣਾ ਪ੍ਰਾਰਥਨਾ ਤੇ ਖਤਮ ਕਰ ਦਾਂਗੇ ਉਹਨਾਂ ਬੁਰੀਆਂ ਗੱਲਾਂ ਨੂੰ, ਪਰ ਤੁਸੀਂ ਨਾਲ ਨਹੀਂ ਲੈ ਕੇ ਜਾਣਾ। ਤੁਹਾਨੂੰ ਚੰਗੀਆਂ ਚੰਗੀਆਂ ਗੱਲਾਂ, ਫੁੱਲਾਂ ਦੀ ਸੁਗੰਧ ਵਰਗੀਆਂ ਗੱਲਾਂ, ਅੱਛੇ ਅੱਛੇ ਵਚਨ, ਅੱਛੀਆਂ ਅੱਛੀਆਂ ਪਰਮੇਸ਼ਵਰ ਦੀਆਂ ਵਿਧੀਆਂ, ਅੱਛਾ ਅੱਛਾ ਸਮਰਥ ਪਰਮੇਸ਼ਵਰ ਦਾ ਜਿਹੜਾ ਤੁਹਾਨੂੰ ਉਹ ਮਿਲਦਾ, ਉਹਨੂੰ ਆਪਣੇ ਹਿਰਦੇ ਚ ਵਸਾ ਕੇ ਘਰ ਲੈ, ਤਾਂ ਕਿ ਜਦੋਂ ਤੁਸੀਂ ਘਰ ਦੇ ਅੰਦਰ ਜਾ ਕੇ ਐਂਟਰ ਕਰੋ ਤੇ ਤੁਹਾਡਾ ਪਰਿਵਾਰ ਵੀ ਤੁਹਾਡੀਆਂ ਉਹਨਾਂ ਗੱਲਾਂ ਦੇ ਨਾਲ ਬਲੈਸ ਹੋ ਜਾਵੇ। ਆਮੀਨ। ਤੁਹਾਡੀ ਆਸ਼ੀਸ਼ ਜਿਹੜੀ ਤੁਸੀਂ ਜਗ੍ਹਾ ਤੋਂ ਲੈ ਕੇ ਜਾ ਰਹੇ ਹੋ, ਉਸ ਆਸ਼ੀਸ਼ ਦੇ ਨਾਲ ਤੁਹਾਡਾ ਪਰਿਵਾਰ ਵੀ ਬਲੈਸ ਹੋ ਜਾਵੇ। ਆਮੀਨ। ਜਿਹੜੀ ਬਲੈਸਿੰਗ ਤੁਸੀਂ ਇਸ ਜਗ੍ਹਾ ਤੋਂ ਲੈ ਕੇ ਜਾ ਰਹੇ ਹੋ ਆਪਣੇ ਨਾਲ, ਉਸ ਬਲੈਸਿੰਗ ਨੂੰ ਖਤਮ ਨਾ ਹੋਣ ਦੇਵੋ, ਉਹਨੂੰ ਇਦਾਂ ਨਾ ਹੋਏਗੀ ਗੇਟ ਤੋਂ ਬਾਹਰ ਜਾ ਕੇ ਬਲੈਸਿੰਗ ਖਤਮ ਹੋ ਜਾਵੇ। ਉਹਨੂੰ ਅਭਿਸ਼ੇਕ ਨੂੰ ਆਪਣੇ ਨਾਲ ਰੱਖਣਾ, ਉਸ ਅਭਿਸ਼ੇਕ ਨੂੰ ਪੂਰਾ ਹਫਤਾ ਚਲਾਉਣਾ, ਤਾਂ ਕਿ ਅਗਲੇ ਹਫਤੇ ਫਿਰ ਨਵਾਂ ਅਭਿਸ਼ੇਕ ਲੈ ਸਕੋ। ਕਦੀ ਵੀ ਗਲਤੀ ਕੱਢ ਕੇ ਆਪਣੇ ਅਭਿਸ਼ੇਕ ਨੂੰ ਖਤਮ ਨਹੀਂ ਕਰਨਾ, ਕਦੀ ਵੀ ਗਲਤੀ ਕੱਢ ਕੇ ਇਸ ਵਚਨ ਦੀ ਨਿਰਾਦਰੀ ਨਹੀਂ ਕਰਨੀ, ਕਦੀ ਵੀ ਗਲਤੀ ਕੱਢ ਕੇ ਸੰਤਾਂ ਦੀ ਨਿਰਾਦਰੀ ਨਹੀਂ ਕਰਨੀ। ਬੱਚੇ ਜਿੰਨਾ ਵੀ ਅਰੇਂਜ ਕਰਦੇ ਨੇ, ਕਿੰਨੇ ਵਜੇ ਲੱਗਦੇ ਨੇ ਤੇ ਕਿੰਨੇ ਵਜੇ ਮਾਫੀ ਕਰਦੇ ਨੇ, ਰਾਤ ਦੇ 12 ਵਜੇ ਤੱਕ ਲੱਗੇ ਰਹੇ ਆ।